ਟੌਪਰਾਂ ਦੇ ਲਿਸਟ ਦੇ ਵਿੱਚ ਹਰਿਆਣਾ ਦੇ ਬਹੁਤ ਸਟੂਡੈਂਟ ਨੇ, ਤੇ ਹਰਿਆਣਾ ਦੇ ਨਾਲ ਨਾਲ ਹਰਿਆਣਾ ਦੇ ਬਾਰਡਰ ਦੇ ਨਾਲ ਜਿਹੜੇ ਜ਼ਿਲ੍ਹੇ ਨੇ, ਹੁਣ ਮਿਸਾਲ ਦੇ ਤੌਰ ਤੇ ਮਾਝੇ ਤੇ ਦੁਆਬੇ, ਜੋ ਮੈਨੂੰ ਟੌਪਰਾਂ ਦੇ ਵਿੱਚ ਕੋਈ ਨਜ਼ਰ ਹੀ ਨਹੀਂ ਆਇਆ। ਕਿਉਂਕਿ ਸਿਰਸਾ, ਫਤਿਆਬਾਦ, ਹਿਸਾਰ, ਐਂ ਜੁੜਦੇ, ਜੀਂਦ, ਆਹ ਡਿਸਟ੍ਰਿਕਟ ਐਂ ਜੁੜੇ ਹੋਏ ਨੇ, ਐਨ ਹੋਏ। ਇਸੇ ਦੇ ਨਾਲ ਹੀ ਇੱਧਰ ਬਠਿੰਡਾ, ਮਾਨਸਾ, ਤੁਸੀਂ ਦੇਖੋ ਇਹ ਇਹ ਕੋਈ ਕੋਇਨਸੀਡੈਂਸ ਨਹੀਂ ਹੁੰਦਾ। ਸੰਗਰੂਰ, ਮੁਨਕ, ਸੰਗਰੂਰ, ਪਟਿਆਲਾ, ਇਹ ਬਿਲਕੁਲ ਉਸੇ ਤਰ੍ਹਾਂ ਹੀ ਬੈਲਟ ਆਪਸ ਵਿੱਚ ਐਂ ਐਂ ਬੈਲਟ ਚੱਲਦੀ ਹੈ। ਵੀ ਐਂ ਕਿੰਨੇ ਹੋ ਗਏ? ਮਾਝੇ ਚੋਂ ਨਹੀਂ ਆ ਰਿਹਾ, ਦੁਆਬੇ ਚੋਂ ਨਹੀਂ ਆ ਰਿਹਾ। ਦੁਆਬੇ ਮਾਝੇ ਦੇ ਵਿੱਚ ਨੋਨ ਹੈ ਕਿ ਲੋਕ ਐਂਟਰਪ੍ਰੀਨਰਸ਼ਿਪ ਉੱਥੇ ਪੜ੍ਹਨ ਦੀ ਵੀ ਆਈ ਦਾ ਵੀ ਅਸੀਂ ਜਦ ਲੈਵਲ ਦੇਖਦੇ ਹਾਂ, ਇਹ ਕੋਈ ਐਂ ਨਹੀਂ ਹੈ ਜੇ ਡਾਕਟਰ ਬਣਦੇ ਨੇ, ਇੰਜੀਨੀਅਰ ਬਣਦੇ ਨੇ, IAS, ਮੈਕਸੀਮਮ IAS ਹੁਸ਼ਿਆਰਪੁਰ ਜਲੰਧਰ ਚੋਂ ਆ ਰਹੇ ਨੇ, ਸ਼ਡਿਊਲ ਕਾਸਟ ਵਿੱਚ। ਇਹ ਸਾਰੀ ਪੈਟਰਨ ਜਿਹੜੀ ਹੈ ਇਹ ਨੋਰਮਲ ਇਮਤਿਹਾਨ ਚ ਕਦੇ ਹੁੰਦੀ ਨਹੀਂ। CBSE ਨੇ ਤਾਂ ਕਦੇ ਮੰਨਿਆ ਨਹੀਂ ਕਿ ਨੈਬ ਤਹਿਸੀਲਦਾਰਾਂ ਦੀ ਭਰਤੀ ਦੇ ਵਿੱਚ ਐਡਾ ਵੱਡਾ ਨਕਲ ਦਾ ਘੁਟਾਲਾ ਸੀ। ਉਹ ਪੇਪਰ ਲੀਕ ਨਹੀਂ ਸੀ, ਲੇਕਿਨ ਨਕਲਾਂ ਕਰਵਾਈਆਂ ਗਈਆਂ। ਪਟਿਆਲਾ CIE ਨੇ ਫਿਰ ਬੰਦੇ ਫੜਦੇ, ਬਲੂਟੁੱਥ ਡਿਵਾਈਸਾਂ, ਉਹ ਸਿਮ ਕਾਰਡ ਸਾਰੇ ਜ਼ਬਤ ਕੀਤੇ ਪੁਲਿਸ ਨੇ, ਮਤਲਬ ਪੁਲਿਸ ਦਾ ਕੰਮ ਹੋ ਗਿਆ। ਸੋ ਮੈਂ ਸਿੱਧਾ ਪੁਆਇੰਟ ਤੇ ਆਉਣਾ ਚਾਹਾਂਗਾ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੋਵੇ, ਆ ਪੰਜਾਬ ਸਬਆਰਡੀਨੇਟ ਸਰਵਿਸਿਜ਼ ਸਿਲੈਕਸ਼ਨ ਬੋਰਡ ਹੋਵੇ, ਲੇਕਿਨ ਜਿਹੜੇ ਅਦਾਰੇ ਦਾ ਕੰਮ ਹੀ ਸਿਰਫ ਪ੍ਰੀਖਿਆਵਾਂ ਲੈਣਾ ਹੋਵੇ, ਤੇ ਐਡੇ ਐਡੇ ਵੱਡੇ ਘੁਟਾਲੇ ਹੋ ਜਾਣ। PPSC ਦਾ ਘੁਟਾਲਾ ਹੋ ਜਾਵੇ, ਅੱਛਾ PSSB ਦਾ ਵੀ ਘੁਟਾਲਾ, ਮੈਂ ਲਿਖ ਕੇ ਦੇ ਰਿਹਾ ਵੀ ਘੁਟਾਲਾ ਹੈਗਾ। ਜਦ ਪੇਪਰ ਲੀਕ ਜਾਂ ਕੋਈ ਹੇਰਾ ਫੇਰੀ ਜਾਂ ਕੋਈ ਡਿਵਾਈਸ ਵਰਤ ਲਏ, ਕੁਝ ਵੀ ਕਰ ਲਿਆ, ਮਲਟੀਪਲ ਤਰੀਕੇ ਨੇ, ਕੱਲਾ ਪੇਪਰ ਲੀਕ ਦੇ ਕਾਮ ਵਰਡ ਹੈ, ਸ਼ਬਦ ਹੈ, ਜਦ ਉਹ ਸਾਰਾ ਕੁਝ ਹੁੰਦਾ ਹੈ, ਅਦਾਰਾ ਹਮੇਸ਼ਾ ਡਿਨਾਲ ਮੋਡ ਜ਼ਰੂਰ ਵੀ ਸਾਚੀ ਤਾਂ ਬੜੇ ਦੁੱਧ ਉੱਤਰ ਚੜ੍ਹ ਵੀ ਸਾਡਾ ਤਾਂ ਮਤ ਵੀ ਕੋਈ ਨਹੀਂ ਜਾਂ ਸਾਹਮਣੇ ਆ ਜਾਂਦਾ ਜੀ ਜੀ। ਅਗਲੀ ਗੱਲ ਵੱਡੀ ਇਹ ਹੈ, ਉਹਨਾਂ ਨੂੰ ਸਜ਼ਾ ਕੋਈ ਨਹੀਂ। ਸੋ ਪੇਪਰ ਜਦੋਂ ਇੰਨਾ ਟਫ ਕਰਤਾ ਜਾਂਦਾ ਵੀ ਚੰਗਾ ਤੋਂ ਚੰਗਾ ਸਟੂਡੈਂਟ ਉਹਦੇ 'ਚ ਨੰਬਰ ਹੀ ਨਾ ਲੈ ਪਾਏ, ਇਹ ਤਰੀਕਾ ਹੀ ਇਹ ਹੈ ਜਿਹੜਾ ਤੁਸੀਂ ਕਹੇ ਪਹਿਲਾਂ ਰਲੇ ਹੋਏ ਨੇ, ਪਹਿਲਾਂ ਰਲੇ ਹੋਏ ਦੀ ਪੱਕੀ ਨਿਸ਼ਾਨੀ ਹੈ। ਅੱਜ ਦੇ ਇਸ ਵਿਸ਼ੇਸ਼ ਇੰਟਰਵਿਊ ਸੈਸ਼ਨ ਸਾਡੇ ਸ਼ੋਅ ਦੇ ਵਿੱਚ ਗੱਲ ਇੱਕ ਖਾਸ ਮਹਿਮਾਨ ਦੇ ਨਾਲ ਲੈ ਕੇ ਹਾਜ਼ਰ ਹੋਇਆ ਹਾਂ। ਕੁਝ ਦਿਨ ਪਹਿਲਾਂ ਮੈਂ ਆਪਣੇ ਚੈਨਲ ਦੇ ਉੱਤੇ ਗੱਲਬਾਤ ਕੀਤੀ ਸੀ ਜੂਨੀਅਰ ਇੰਜੀਨੀਅਰਸ ਦੀ ਭਰਤੀ ਦੇ ਵਿੱਚ ਇੱਕ ਸੰਭਾਵਿਤ ਘੁਟਾਲੇ ਦੀ। ਹਰਿਆਣੇ ਦੇ ਉਮੀਦਵਾਰਾਂ ਦਾ ਟੌਪਰਾਂ ਦੀ ਸੂਚੀ ਦੇ ਵਿੱਚ ਸ਼ਾਮਲ ਹੋਣਾ, ਮਿਊਨਿਸਪਲ ਕਾਰਪੋਰੇਸ਼ਨ ਲਈ ਜਿਹੜੇ JEE ਭਰਤੀ ਕੀਤੇ ਜਾਣੇ ਸਨ, ਪੰਜਾਬ ਸਬਆਰਡੀਨੇਟ ਸਰਵਿਸਿਜ਼ ਸਿਲੈਕਸ਼ਨ ਬੋਰਡ ਵੱਲੋਂ ਇਹ ਪ੍ਰੀਖਿਆ ਕਰਵਾਈ ਜਾਂਦੀ ਹੈ 20 ਜਨਵਰੀ ਨੂੰ, ਲੇਕਿਨ ਟੌਪਰਾਂ ਦੀ ਜਿਹੜੀ ਸੂਚੀ ਨੂੰ ਲੈ ਕੇ ਕਈ ਕਿਸਮ ਦੇ ਸਵਾਲ ਖੜੇ ਹੋਏ ਨੇ, ਤੇ ਅੱਜ ਇਸ ਵਿਸ਼ੇ ਦੇ ਉੱਤੇ ਮੇਰੇ ਨਾਲ ਗੱਲਬਾਤ ਕਰਨ ਲਈ ਡਾਕਟਰ ਪਿਆਰੇ ਲਾਲ ਗਰਗ, ਉੱਗੇ ਸਿੱਖਿਆਵਿਦ ਵੀ ਹੈਗੇ ਨੇ, ਐਡਮਿਨਿਸਟ੍ਰੇਟਰ ਵੀ ਰਹਿ ਚੁੱਕੇ ਨੇ, ਵੱਖ ਵੱਖ ਵਿਸ਼ਿਆਂ ਦੇ ਉੱਤੇ ਇੱਕ ਮਹਾਰਤ ਰੱਖਦੇ ਨੇ, ਤੇ ਇਹ ਜਿਹੜੀ ਫਰਜ਼ੀਵਾੜਾ ਹੁੰਦਾ ਹੈ ਪ੍ਰੀਖਿਆ ਪ੍ਰਣਾਲੀ ਦੇ ਵਿੱਚ, ਉਸ ਨੂੰ ਫੜਨ ਦੇ ਵਿੱਚ ਇਹਨਾਂ ਦਾ ਇੱਕ ਵਿਸ਼ੇਸ਼ ਤਜਰਬਾ ਹੈ। ਬਾਬਾ ਫਰੀਦ ਯੂਨੀਵਰਸਿਟੀ ਦੇ ਰਜਿਸਟਰਾਰ ਹੋਣ ਦੇ ਮੌਕੇ ਉੱਤੇ ਤੁਹਾਨੂੰ ਯਾਦ ਹੋਏਗਾ, ਆਪਾਂ ਕੁਝ ਸਾਲ ਪਹਿਲਾਂ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਜਦੋਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਨਾਇਬ ਤਹਿਸੀਲਦਾਰਾਂ ਦੀ ਭਰਤੀ ਦੇ ਵਿੱਚ ਜਿਹੜਾ ਇੱਕ ਘੁਟਾਲਾ ਹੋ ਗਿਆ ਸੀ। ਸਭ ਤੋਂ ਪਹਿਲਾਂ ਆਪਾਂ ਹੀ ਇਹਨਾਂ ਇੰਟਰਵਿਊ ਦੇ ਜ਼ਰੀਏ ਮੁੱਦੇ ਨੂੰ ਚੁੱਕਿਆ, ਡਾਕਟਰ ਗਰਗ ਨੇ ਬਹੁਤ ਵੱਡਾ ਯੋਗਦਾਨ ਪਾਇਆ, ਬਾਅਦ ਦੇ ਵਿੱਚ ਪਟਿਆਲਾ CIA ਨੇ ਉਹ ਨਕਲ ਮਾਰਨ ਦਾ ਜਿਹੜਾ ਸਕੈਂਡਲ ਸੀ ਉਸ ਨੂੰ ਐਕਸਪੋਜ਼ ਵੀ ਕੀਤਾ, ਸਰਕਾਰਾਂ ਅਖੀਰ ਤੱਕ ਨਹੀਂ ਮੰਨੀਆਂ। ਸੋ ਕੀ ਪੰਜਾਬ ਸਬਆਰਡੀਨੇਟ ਸਰਵਿਸਿਜ਼ ਸਿਲੈਕਸ਼ਨ ਬੋਰਡ ਜਿਹੜਾ ਹੈ ਉਸ ਦੀਆਂ ਪ੍ਰੀਖਿਆਵਾਂ, ਉਸ ਦੀਆਂ ਭਰਤੀਆਂ ਦੇ ਵਿੱਚ ਇੱਕ ਵੱਡੀ ਗੜਬੜ ਹੋਈ ਹੈ ਇਸ ਜੂਨੀਅਰ ਇੰਜੀਨੀਅਰ ਭਰਤੀ ਪ੍ਰਕਿਰਿਆ ਦੇ ਵਿੱਚ? ਡਾਕਟਰ ਗਰ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ। ਸ਼ੁਕਰੀਆ ਜੀ, ਬਹੁਤ ਬਹੁਤ ਰਿਤੇਸ਼ ਜੀ। ਡਾਕਟਰ ਗਰ, ਆਪਾਂ ਜ਼ਿਆਦਾ ਡਿਟੇਲਸ ਸਾਡੇ ਵਿਊਅਰਸ ਦੇ ਨਾਲ ਸਾਂਝੀਆਂ ਕਰ ਚੁੱਕੇ ਹਾਂ, ਮੈਂ ਤੁਹਾਨੂੰ ਵੀ ਕੁਝ ਅੰਕੜੇ ਭੇਜੇ ਸੀ ਤੇ ਤੁਸੀਂ ਉਸ ਦੇ ਉੱਤੇ ਇੱਕ ਐਨਾਲਿਸਿਸ ਕੀਤਾ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਡਾਕਟਰ ਗਰਗ ਨੇ ਉਸ ਪੂਰੇ ਦੇ ਪੂਰੇ ਰਿਜ਼ਲਟ ਨੂੰ ਬਹੁਤ ਬਾਰੀਕੀ ਦੇ ਨਾਲ ਸਮਝਿਆ ਹੈ। ਡਾਕਟਰ ਸਾਹਿਬ, ਤੁਹਾਨੂੰ ਕਿਹੜੀਆਂ ਤਰੁੱਟੀਆਂ ਮੁੱਢਲੇ ਤੌਰ ਤੇ ਪ੍ਰੀਲਿਮਿਨਰੀ ਤੌਰ ਤੇ ਨਜ਼ਰ ਆਈਆਂ ਨੇ? ਰਿਤੇਸ਼ ਜੀ, ਮੈਂ ਜਦ ਇਸ ਨੂੰ ਕੁਛ ਰੋਲ ਨੰਬਰ 47 ਰੋਲ ਨੰਬਰ ਐਡਮਿਟ ਕਾਰਡ ਜੀ ਨੂੰ ਕਹਿੰਦੇ ਨੇ ਤੇ ਉਹ ਦੇਖੇ,
ਉਹ ਕਿਹੜੇ ਕਿਹੜੇ ਉਹਦੇ 'ਚ ਇਹਨਾਂ ਨੇ ਫੀਲਡ ਬਣਾਏ ਨੇ, ਉਹ ਬੱਚਿਆਂ ਦੇ ਜਿਹੜਾ ਐਡਰੈਸ ਕੀ ਹੈ ਉਹਨਾਂ ਦੇ 10ਵੀਂ 'ਚੋਂ, ਡਿਪਲੋਮੇ 'ਚੋਂ ਜਾਂ ਫਿਰ ਡਿਗਰੀ 'ਚੋਂ ਜਾਂ ਤਿੰਨਾਂ 'ਚੋਂ ਹੀ ਕਿੰਨੇ ਕਿੰਨੇ ਨੰਬਰ ਆਏ, ਕਦ ਕਦ ਉਹਨਾਂ ਨੇ ਕਰੀਆਂ, ਅਤੇ ਉਹਨਾਂ ਦੇ ਜਿੰਨਾ ਵੀ ਐਡਰੈਸ ਵਗੈਰਾ ਅਵੇਲੇਬਲ ਸੀ ਉਹ ਦੇਖਿਆ, ਫਾਰਮ ਜਿਹੜਾ ਐਡਮਿਟ ਕਾਰਡ 'ਤੇ ਜੋ ਲਿਖਿਆ ਉਹ ਦੇਖਿਆ, ਅਤੇ ਫਿਰ ਇਹਨਾਂ ਦਾ ਕੱਢ ਕੱਢੇ ਦਾ ਸਕੋਰ ਜਿਹੜਾ ਉਹ ਮੇਨ ਰਿਜ਼ਲਟ ਸੀ, ਉਹ ਵੀ ਤੁਸੀਂ ਮੈਨੂੰ ਭੇਜਿਆ ਸੀ, ਉਹ ਮੇਨ ਰਿਜ਼ਲਟ ਉਹਨਾਂ ਕੱਢੇ ਕੱਢੇ ਦਾ ਰੋਡ ਨੰਬਰ, ਉਹ ਜਿਹੜਾ ਐਪਲੀਕੇਸ਼ਨ ਨੰਬਰ, ਕਿਉਂਕਿ ਇਹਨਾਂ ਨੇ ਜਿਹੜਾ ਰੋਡ ਨੰਬਰ ਕਾਰਡ ਹੈ ਉੱਤੇ ਐਡਮਿਟ ਕਾਰਡ ਦੇ ਉੱਤੇ ਰੋਡ ਨੰਬਰ ਨਹੀਂ ਲਿਖਿਆ ਹੋਇਆ, ਐਪਲੀਕੇਸ਼ਨ ਨੰਬਰ ਲਿਖਿਆ ਹੋਇਆ, ਹਾਲਾਂਕਿ ਐਪਲੀਕੇਸ਼ਨ ਨੰਬਰ ਲਈ ਜਦ ਰੋਡ ਨੰਬਰ ਵੱਖਰਾ ਹੈ, ਮੈਂ ਇਹ ਯੂਨੀਵਰਸਿਟੀਆਂ 'ਚੋਂ ਵੀ ਬਾਕੀਆਂ 'ਚੋਂ ਮੰਗਾ ਵੀ ਤੁਸੀਂ ਐਪਲੀਕੇਸ਼ਨ ਨੰਬਰ ਲਿਖ ਲਿਓ, ਉਹ ਕਿਸੇ ਨੇ ਨਹੀਂ ਲਿਖਿਆ ਹੋਇਆ, ਇਹਨਾਂ ਨੇ ਲਿਖਿਆ ਹੋਇਆ ਰਿਜ਼ਲਟ 'ਚ ਵੀ ਲਿਖਿਆ ਹੋਇਆ। ਸੋ ਚਲੋ ਉਹ ਮੈਂ ਉਹਦੇ ਨਾਲ ਸਾਰਾ ਐਨਾਲਾਈਜ਼ ਕਰਿਆ, ਉਹਦੇ 'ਚੋਂ ਮੈਨੂੰ ਦੋ ਤਿੰਨ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ। ਇਹ ਜਿਹੜੀ ਭਰਤੀ ਸੀ ਇਹਦੇ ਵਿੱਚ 4,279 ਕੈਂਡੀਡੇਟ ਅਪੀਅਰ ਹੋਏ, 4,279, ਤੇ ਇਹਦੇ ਵਿੱਚ 350 ਪੋਸਟਾਂ, 365 ਸ਼ਾਇਦ ਕਿੰਨੀਆਂ ਸੀ, 76 ਪੋਸਟਾਂ ਵਾਸਤੇ ਸੀਗੀ ਇਹ। ਇਹਦੇ ਵਿੱਚ ਜਦ ਮੈਂ ਦੇਖਿਆ ਤਾਂ ਪਹਿਲੇ ਜਿਹੜੇ 47 ਨੇ, ਵੈਸੇ ਜਦ ਮੈਂ ਇਹਨੂੰ ਹੋਰ ਟੋਟਲ ਰਿਜ਼ਲਟ ਨੂੰ ਐਨਾਲਾਈਜ਼ ਕਰਿਆ 47ਾਂ ਤੋਂ ਬਿਨਾਂ, ਇਹਦੇ ਵਿੱਚ ਮੇਰੇ ਸਾਹਮਣੇ ਇਹ ਆਇਆ ਵੀ ਇੱਕ ਪਾਸੇ ਤਾਂ ਬਹੁਤ ਵੱਡੀ ਬਲਕ ਹੈ ਜਿਹਦੇ ਨੰਬਰ 30, 32, 28, 12, 15 ਨੈਗੇਟਿਵ ਵੀ, ਮਾਈਨਸ 2 ਇਸ ਤਰ੍ਹਾਂ ਦੇ ਨੇ, ਮਾਈਨਸ 20। ਉਹ ਜਿਹੜੀ ਬਲਕ ਹੈ ਉਹਨੂੰ ਜੇ ਮੈਂ ਕਾਊਂਟ ਕਰਦਾ ਤਾਂ ਤਕਰੀਬਨ ਉਹ 3,500 ਬੰਦਾ ਬਣ ਜਾਂਦਾ ਹੈ, 3,750, ਜਿਹਦੇ ਵਿੱਚ ਇੰਨੇ ਘੱਟ ਨੰਬਰ ਨੇ। ਜੇ ਆਪਾਂ 30 ਨੰਬਰ ਗਿਣੀਏ ਤਾਂ 25% ਬਣਦੇ, ਕਿਉਂਕਿ 120 ਨੰਬਰ ਦਾ ਪੇਪਰ ਹੈ। ਇਹਦਾ ਮਤਲਬ ਇਹ ਹੋਇਆ ਵੀ ਤੁਸੀਂ ਹਰ 13 ਬੰਦਿਆਂ ਚੋਂ ਸਿਰਫ ਇੱਕ ਬੰਦਾ ਹੈ ਜਿਹੜਾ ਕੁਆਲੀਫਾਈ ਕਰ ਰਿਹਾ, ਜੇ ਆਪਾਂ ਉਹਨੂੰ ਕੁਆਲੀਫਾਈ ਇਹ ਮੰਨ ਲਈਏ ਵੀ 30 ਤੋਂ ਵੱਧ ਵਾਲਾ ਕੁਆਲੀਫਾਈਡ ਹੈ 25, ਇਹਦਾ ਮਤਲਬ ਇਹ ਹੋਇਆ ਕਿ ਵੀ ਜੇ 25% ਨੂੰ ਅਸੀਂ ਕੱਟ ਆਫ ਲੈ ਲਈਏ ਵੀ 25% ਵਾਲਾ ਕੁਆਲੀਫਾਈਡ ਹੈ, ਤਾਂ ਵੀ 13 ਬੰਦਿਆਂ ਦੇ ਪਿੱਛੇ ਇੱਕ ਬੰਦਾ ਕੁਆਲੀਫਾਈ ਹੋਇਆ ਜੇ ਸਿਰਫ 25% ਨੰਬਰ ਆਉਣ 'ਤੇ। ਜੇ ਅਸੀਂ ਲਈਏ 33% ਨੂੰ ਕੱਟ ਆਫ ਦੇ ਵਿੱਚ, ਤਾਂ ਫਿਰ ਬੰਦਾ 16 ਦੇ ਪਿੱਛੇ ਇੱਕ ਹੁੰਦਾ ਤਕਰੀਬਨ। ਜੇ ਅਸੀਂ ਲਈਏ 40% ਨੂੰ, ਨੋਰਮਲੀ 50% ਲੈ ਜਾਂਦੀ ਕੱਟ ਆਫ, ਜੇ ਅਸੀਂ 40% ਨੂੰ ਲਈਏ ਤਾਂ ਫਿਰ ਇਹ ਜਿਹੜਾ ਹੈਗਾ ਆਪਣਾ ਸਕੋਰ ਜਿਹੜੇ ਪਾਸ ਹੁੰਦੇ ਨੇ ਉਹ ਫਿਰ ਗਿਣਤੀ ਦੇ ਰਹਿ ਜਾਂਦੇ ਨੇ। ਉਹਦੇ 'ਚ ਮੈਂ ਤੁਹਾਨੂੰ ਗਿਣਤੀ ਵੀ ਦੱਸ ਦਿੰਦਾ, ਜਿਵੇਂ ਜਿਨ੍ਹਾਂ ਦੇ 51 ਤੋਂ 60 ਨੇ ਉਹ ਸਿਰਫ 40 ਬੱਚੇ ਨੇ, 61 ਤੋਂ 70 ਵਾਲੇ 14 ਨੇ, 71 ਤੋਂ 80 ਵਾਲੇ 4 ਹੀ ਨੇ, ਪਰ 81 ਤੋਂ 100 ਤੱਕ ਦੇ, ਸਪੈਸ਼ਲੀ 85 ਤੋਂ 100 ਤੱਕ ਦੇ 43 ਨੇ। ਜਾਣੀ ਕਿ ਜੇ ਅਸੀਂ ਰੇਂਜ ਦੇਖੀਏ ਕਿ ਪਹਿਲਾਂ ਤਾਂ ਨੰਬਰ ਬਹੁਤ ਥੋੜੇ ਨੇ, 50 ਵਾਲੇ ਵੀ ਬੱਚੇ ਕਿੰਨੇ ਕੁ ਨੇ, 51 ਤੋਂ 61 ਤੋਂ 70 ਤੱਕ ਦੇ ਵੀ ਸਿਰਫ 14 ਬੱਚੇ ਨੇ, 4,479 ਚੋਂ ਸਿਰਫ 14 ਬੱਚੇ ਨੇ, ਜਦਕਿ 85 ਤੋਂ ਜਦ ਮੈਂ 100 ਤੱਕ ਦੇਖਦਾ ਉਸੇ 43 ਨੇ। ਸੋ ਇਹ ਸ਼ੋ ਕਰਦਾ ਵੀ ਇਹ ਜਿਹੜਾ ਲਾਟ ਹੈ ਜਿਹੜੇ ਇਹ 43 ਆਏ, ਜਾਂ ਇਸ ਨੂੰ ਪਹਿਲਾਂ 2,81 ਤੋਂ 85 ਦੇ ਨਾਲੋ, 71 ਤੋਂ 80 ਵੀ ਨਾਲੋ 4, ਇਹਨਾਂ ਸਾਰਿਆਂ ਨੂੰ ਜੇ ਦੇਖੋ ਤਾਂ ਇਹ ਦੇਖਣ ਦੀ ਇਹ ਲੋੜ ਹੈ ਵੀ ਇਹਨਾਂ ਦਾ ਕੈਰੀਅਰ ਕੈਸਾ ਸੀ ਪਿਛਲਾ, ਫਿਰ ਉਹ ਦੇਖਿਆ, ਕਿਉਂਕਿ ਇਹਨਾਂ ਚੋਂ ਬਹੁਤਿਆਂ ਦੇ ਰੋਡ ਨੰਬਰ ਐਡਮਿਟ ਕਾਰਡ ਮੈਨੂੰ ਮਿਲ ਗਏ ਜਿਹੜੇ ਤੁਸੀਂ ਭੇਜੇ। ਬਲ ਤੁਸੀਂ ਉਹ ਵੀ ਚੈੱਕ ਕੀਤਾ ਵੀ ਜਿਹੜੇ ਟੌਪਰ ਹੈਗੇ ਨੇ ਉਹਨਾਂ ਦਾ ਪਿਛੋਕੜ ਕੀ ਹੈ, ਰਾਈਟ? ਹਾਂ, ਜਦ ਮੈਂ ਉਹ ਚੈੱਕ ਕਰਿਆ
ਤਾਂ ਮੈਂ ਟੇਬਲ ਬਣਾਇਆ ਹੋਇਆ ਦਰਸ਼ਕਾਂ ਦੇ ਵਾਸਤੇ, ਮਾੜਾ ਜਿਹਾ ਆਪਾਂ ਦਿਖਾ ਸਕਦੇ ਹਾਂ ਕਿ ਕਿਵੇਂ ਇਹਨਾਂ ਦੇ ਨੰਬਰ 10ਵੀਂ ਚੋਂ ਕਿੰਨੇ ਸੀ, ਡਿਪਲੋਮੇ ਚੋਂ ਕਿੰਨੇ ਸੀ, ਫਲਾਣੇ ਚੋਂ ਕਿੰਨੇ ਸੀ। ਹੁਣ ਜਦ ਮੈਂ ਉਸਨੂੰ ਦੇਖਦਾ, ਪਹਿਲਾਂ ਮੈਂ ਇਹ ਹੈ ਨਾ, ਫਿਰ ਕਰਾਂਗੇ ਆਪਾਂ ਵੀ ਕਿਉਂ ਹੋਇਆ। ਜਦ ਮੈਂ ਇਹਨੂੰ ਐਨਾਲਾਈਜ਼ ਕਰ ਜਾਂ ਤਾਂ ਅਸੀਂ ਵੱਡਾ ਸਕੋਰ ਜਿਹਨਾਂ ਨੇ ਲਿਆ ਹੈ, ਇਹਦਾ ਮਤਲਬ ਉਹਨਾਂ ਦਾ ਕੈਰੀਅਰ ਜਾਂ ਤਾਂ ਬਹੁਤ ਫਰੈਸ਼ ਨੇ, ਤਾਜ਼ੇ ਪੜ੍ਹ ਕੇ ਆਏ ਹੋਏ ਨੇ। ਕਿਉਂਕਿ ਜਿਹੜੇ ਤਾਜ਼ੇ ਤਾਜ਼ੇ ਪੜ੍ਹਦੇ ਨੇ ਨਵੀਂ, ਉਹਨਾਂ ਨੂੰ ਟੈਕਨੀਕ ਨਵਾਂ ਸਾਰਾ ਕੁਛ ਪਤਾ ਹੁੰਦਾ, ਜਾਂ ਫਿਰ ਉਹ ਪਹਿਲਾਂ ਹੀ ਇੰਨੇ ਇੰਟੈਲੀਜੈਂਟ ਸੀਗੇ, ਕੋਈ ਕੰਮ ਵਗੈਰਾ ਕਰਦੇ ਸੀ ਚੰਗਾ। ਹੁਣ ਇਹਦੇ ਵਿੱਚ ਜਦ ਮੇਰੇ ਸਾਹਮਣੇ ਆਉਂਦੇ ਨੇ 10ਵੀਂ ਦੇ ਵਿੱਚੋਂ, ਜਦ ਮੈਂ ਨੰਬਰ ਦੇਖਦਾ ਤੇ ਜਾਂ ਡਿਪਲੋਮੇ ਚੋਂ ਜਾਂ ਡਿਗਰੀ ਚੋਂ ਦੇਖਦਾ ਉਹਨਾਂ ਦੀ ਖਾਂ ਪਰਫਾਰਮੈਂਸ ਦੇਖਿਆ, ਫਰਜ਼ ਕੋਲ 10ਵੀਂ ਚੋਂ ਕਿਸੇ ਦੇ ਨੰਬਰ ਆ ਗਏ 70%, ਅੱਗੇ ਡਿਪਲੋਮੇ ਚ ਉਹਦੇ 60, ਡਿਗਰੀ ਚ 62 ਹੋਏ, ਤਾਂ ਜੇ 60-62% ਉਹ ਆਪਦੀ ਪਰਫਾਰਮੈਂਸ ਚ ਓਵਰਆਲ ਚ ਲੈ ਰਿਹਾ ਜਿੱਥੇ ਰੈਗੂਲਰ ਉਹਦੀ ਪੜ੍ਹਾਈ ਹੋ ਰਹੀ ਹੈ, ਤੇ ਫਿਰ ਬਹੁਤ ਔਖਾ ਹੋ ਜਾਏਗਾ। ਇਸ ਤੋਂ ਅੱਗੇ ਦੂਜਾ ਇੱਕ ਮੈਂ ਹੋਰ ਪੈਰਾਮੀਟਰ ਦੇਖਿਆ ਵੀ ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਪੜ੍ਹਾਈ ਛੱਡੀ ਨੂੰ। ਕਈਆਂ ਨੇ ਮੈਟ੍ਰਿਕ 2004 ਚ ਕਰੀ ਹੋਈ ਹੈ, ਕਈਆਂ ਨੇ ਮੈਟ੍ਰਿਕ 2000 ਚ ਕਰੀ ਹੋਈ ਹੈ। ਜਿਹੜੇ 20-22 ਸਾਲ ਪਹਿਲਾਂ ਕਰ ਗਏ, ਉਦੋਂ ਬਾਅਦ ਜਿਹਨਾਂ ਨੇ ਡਿਗਰੀਆਂ ਡਿਪਲੋਮੇ ਕਰੇ, ਕਈਆਂ ਨੇ 9-10 ਪੂਰਾ ਕਰਿਆ ਹੋਇਆ ਡਿਗਰੀ ਜਾਂ ਡਿਪਲੋਮਾ, ਕਈਆਂ ਨੇ 15-16 ਚ ਕਰਿਆ ਹੋਇਆ। ਸੋ ਇੰਨੇ ਇੰਨੇ ਸਾਲ ਰਹਿ ਕੇ ਆਮ ਤੌਰ ਤੇ ਹੁੰਦਾ ਹੈ ਵੀ ਜੇ ਥਿਓਰੀਟੀਕਲ ਪੜ੍ਹਾਈ ਉਹ ਚ ਬੰਦਾ ਵੀਕ ਹੋ ਜਾਂਦਾ, ਜਿੰਨਾ ਮਰਜ਼ੀ ਜ਼ੋਰ ਲਾ ਪ੍ਰੈਕਟੀਕਲ ਕਰਦਾ ਉਹ ਤਾਂ ਸਿੱਖ ਲੈਂਦਾ। ਹਾਂਜੀ ਡਾਕਟਰ ਸਾਹਿਬ, ਮੈਂ ਇੱਥੇ ਸਮਝਣਾ ਚਾਹਾਂਗਾ ਕਿ ਮੈਂ ਜਿਹੜਾ ਐਨਾਲਿਸਿਸ ਕੀਤਾ ਸੀ, ਮੈਨੂੰ ਇਹ ਮੋਟੀ ਮੋਟੀ ਗੱਲ ਸਮਝ ਵਿੱਚ ਆਈ ਵੀ ਹਰਿਆਣਾ ਟੋਪਰਾਂ ਦੇ ਲਿਸਟ ਦੇ ਵਿੱਚ ਹਰਿਆਣਾ ਦੇ ਬਹੁਤ ਸਟੂਡੈਂਟ ਨੇ, ਤੇ ਹਰਿਆਣਾ ਦੇ ਨਾਲ ਨਾਲ ਹਰਿਆਣਾ ਦੇ ਬਾਰਡਰ ਦੇ ਨਾਲ ਜਿਹੜੇ ਜ਼ਿਲ੍ਹੇ ਨੇ। ਹੁਣ ਮਿਸਾਲ ਦੇ ਤੌਰ ਤੇ ਮਾਝੇ ਤੇ ਦੁਆਬੇ ਜੋ ਮੈਨੂੰ ਟੋਪਰਾਂ ਦੇ ਵਿੱਚ ਕੋਈ ਨਜ਼ਰ ਹੀ ਨਹੀਂ ਆਇਆ, ਜਾਂ ਸ਼ਾਇਦ ਹੋ ਸਕਦਾ ਇੱਕ ਅੱਧਾ ਕੋਈ ਮੈਂ ਮਿਸ ਕਰ ਗਿਆ ਹੋਵਾਂ, ਲੇਕਿਨ ਇਹ ਵੀ ਕੀ ਇਤਫਾਕ ਹੈ ਕਿ ਪੰਜਾਬ ਦਾ ਮਾਝਾ ਤੇ ਦੁਆਬਾ ਟੋਟਲੀ ਵਾਂਝਾ ਹੈਗਾ ਇਸ ਸੂਚੀ ਦੇ ਵਿੱਚ ਸ਼ਾਮਲ ਹੋਣ ਤੋਂ, ਤੇ ਮਾਲਵੇ ਦੇ ਕੁਝ ਏਰੀਆਜ਼ ਹੈਗੇ ਨੇ ਜੋ ਕਿ ਹਰਿਆਣਾ ਦੇ ਬਾਰਡਰਾਂ ਦੇ ਨਾਲ ਹੈ। ਜਿਵੇਂ ਪਿਛਲੀ ਵਾਰ ਹੋਇਆ ਸੀ PPSC ਨਾਇਬ ਤਹਿਸੀਲਦਾਰ ਹਾਂ, ਤੇ ਆਪਾਂ ਉਸ ਮੁੱਦੇ ਨੂੰ ਤੁਸੀਂ ਵੀ ਚੁੱਕਿਆ ਸੀ, ਇਹਦੇ ਵਿੱਚ ਇਹ ਸਾਰੀਆਂ ਰੇਂਜ ਦੀ ਗੱਲਾਂ ਬਾਤਾਂ, ਇਹ ਤਾਂ ਟੈਕਨੀਕਲ ਗੱਲਾਂ ਬਾਤਾਂ ਨੇ, ਲੇਕਿਨ ਮੁੱਢਲੇ ਤੌਰ ਤੇ ਤੁਹਾਨੂੰ ਕੀ ਲੱਗਦਾ, ਇੱਕ ਵਾਰ ਫੇਰ ਮਾਫੀਆ ਦਾ ਜ਼ੋਰ ਚੱਲ ਗਿਆ ਇੱਥੇ? ਨਹੀਂ, ਮੈਂ ਆਉਣਾ ਤੁਹਾਡੇ ਤੇ, ਇਹ ਜਿਹੜੀ ਮੈਂ ਬੈਕਗ੍ਰਾਉਂਡ ਟੈਕਨੀਕਲ ਗੱਲ ਦੱਸੀ ਹੈ, ਇਹੀ ਇਸ ਨੂੰ ਮਤਲਬ ਇਹੀ ਸ਼ੰਕਾ ਪੈਦਾ ਕਰਦੀ ਹੈ। ਸ਼ੰਕਾ ਇਹ ਨਹੀਂ ਹੁੰਦਾ ਜੀ ਉਹ ਜੀ ਕੇਰੀ ਚੋਂ ਆ ਗਏ, ਹੋ ਸਕਦਾ ਉੱਥੇ ਇੰਟੈਲੀਜੈਂਟ ਹੋਣ, ਇਹਨਾਂ ਉਹ ਪਹਿਲਾਂ ਉਹਨਾਂ ਦਾ ਕੈਰੀਅਰ ਵੀ ਇਹ ਜਾਣੀ, ਫਿਰ ਆਏ ਕਿਵੇਂ ਨੇ? ਇਹਨੂੰ 47 ਚੋਂ 28 ਜਿਹੜੇ ਨੇ ਉਹ ਹਰਿਆਣੇ ਦੇ ਨੇ, ਸਰਸਾ, ਫਤਿਹਾਬਾਦ, ਹਿਸਾਰ ਚ ਜੀਨ, ਚਾਰ ਜ਼ਿਲ੍ਹਿਆਂ ਦੇ ਨੇ, ਇੱਕੋ ਸ਼ਹਿਰ ਉਚਾਣੇ ਦੇ ਕਿੰਨੀ ਨੇ। ਇਸੇ ਤਰ੍ਹਾਂ ਹੀ ਜਿਹੜਾ ਤੁਸੀਂ ਦੂਜੀ ਗੱਲ ਕਹੀ ਹੈ, ਸੋਰੀ ਕੈਥਲ ਕੈਥਲ ਵਿੱਚ ਹੀ ਹੈ, 5 ਜ਼ਿਲ੍ਹਿਆਂ ਚੋਂ ਨੇ, ਯੂਪੀ ਦਾ ਇੱਕ ਹੈ, ਰਾਜਸਥਾਨ ਦਾ ਇੱਕ ਹੈ, ਪੰਜਾਬ ਦੇ 17 ਆਏ ਨੇ, ਫਾਜ਼ਿਲਕਾ, ਬਠਿੰਡਾ, ਮਾਨਸਾ, ਪਟਿਆਲਾ, ਲੁਧਿਆਣਾ, SSC ਨਗਰ, ਜਿਹੜੇ ਐਨ ਪੂਰੇ ਇਹਦੇ ਨਾਲ ਹਰਿਆਣੇ ਦੇ ਨਾਲ ਹੀ ਬੈਲਟ, ਬੇਸਿਕਲੀ ਜਿਹੜੀ ਬੈਲਟ, ਜਿਵੇਂ ਮੂਨਕ ਦਾ ਬੱਚਾ ਆਇਆ, ਮੂਨਕ ਬਲਾਕ ਦਾ, ਮੂਨਕ ਬਿਲਕੁਲ ਨਾਲ ਲੱਗਦਾ ਉਹਦੇ, ਮਾਨਸਾ ਆ ਜਿਹੜਾ ਕੁੰਡਰੀਆਂ ਹੋਰ ਇਹ ਸਾਰੇ ਮਾਨਸਾ ਦੇ ਹਰਿਆਣੇ ਨਾਲ ਜਾਖਰ ਨਾਲ ਲੱਗਦੇ ਨੇ। ਸੋ ਇਸ ਕਰਕੇ ਜਦ ਤੁਸੀਂ ਬਠਿੰਡਾ, ਬਠਿੰਡਾ ਡੱਬਵਾਲੀ ਦੇ ਨਾਲ ਉੱਧਰ ਲੱਗਦਾ ਸਾਰਾ, ਤੇ ਜਿਹੜੇ ਅੱਗੇ ਜਾ ਕੇ ਆਪਾਂ ਦੇਖੀਏ ਸਰਦੂਰਗੜ੍ਹ ਸਰਸੇ ਦੇ ਨਾਲ ਲੱਗਦਾ, ਕਿਉਂਕਿ ਸਿਰਸਾ, ਫਤਿਹਾਬਾਦ, ਹਿਸਾਰ, ਐਂ ਜੁੜਦੇ ਜੀਂਦ, ਆਹ ਡਿਸਟ੍ਰਿਕਟ ਐਂ ਜੁੜੇ ਹੋਏ ਨੇ ਐਨ ਪੂਰੇ, ਇਸੇ ਦੇ ਨਾਲ ਹੀ ਇੱਧਰ ਬਠਿੰਡਾ, ਮਾਨਸਾ। ਤੁਸੀਂ ਦੇਖੋ ਇਹ ਇਹ ਕੋਈ ਕੋਇਨਸੀਡੈਂਸ ਨਹੀਂ ਹੁੰਦਾ, ਸੰਗਰੂਰ, ਮੁਨਕ, ਸੰਗਰੂਰ, ਪਟਿਆਲਾ, ਇਹ ਬਿਲਕੁਲ ਉਸੇ ਤਰ੍ਹਾਂ ਹੀ ਬੈਲਟ ਆਪਸ ਵਿੱਚ ਐਂ ਐਂ ਬੈਲਟ ਚੱਲਦੀ ਹੈ। ਇਹਨੂੰ ਆਪਾਂ ਘੱਗਰ ਦੇ ਨੇੜੇ ਦੇੜੇ ਇੱਧਰ ਉੱਧਰ ਦੀ ਵੀ ਬੈਲਟ ਕਹਿ ਸਕਦੇ ਇੱਕ ਲੈਵਲ ਤੱਕ। ਇਹ ਜਿਹੜੀ ਬੈਲਟ ਹੈ ਇਹਦੇ ਵਿੱਚੋਂ ਜ਼ਿਆਦਾ ਬੱਚੇ ਆਉਂਦੇ ਨੇ, ਇੱਕ ਇਹ ਸ਼ੰਕਾ ਪੈਦਾ ਕਰਦਾ ਹੈ ਵੀ ਐਂ ਕਿਵੇਂ ਹੋ ਗਿਆ, ਮਾਝੇ ਚੋਂ ਨਹੀਂ ਆ ਰਿਹਾ, ਦੁਆਬੇ ਚੋਂ ਨਹੀਂ ਆ ਰਿਹਾ। ਦੁਆਬੇ ਮਾਝੇ ਦੇ ਵਿੱਚ ਨੋਨ ਹੈ ਕਿ ਲੋਕ ਐਂਟਰਪ੍ਰੀਨਰਸ਼ਿਪ ਉੱਥੇ ਪੜ੍ਹਨ ਦੀ ਵੀ, ਪੜ੍ਹਾਈ ਦਾ ਵੀ ਅਸੀਂ ਜਦ ਲੈਵਲ ਦੇਖਦੇ ਹਾਂ, ਇਹ ਕੋਈ ਐਂ ਨਹੀਂ ਹੈ ਜੇ ਡਾਕਟਰ ਬਣਦੇ ਨੇ, ਇੰਜੀਨੀਅਰ ਬਣਦੇ ਨੇ, IAS, ਮੈਕਸੀਮਮ IAS ਹੁਸ਼ਿਆਰਪੁਰ ਜਲੰਧਰ ਚੋਂ ਆ ਰਹੇ ਨੇ, ਸ਼ਡਿਊਲ ਕਾਸਟ ਵਿੱਚ ਮੈਕਸੀਮਮ ਡਾਕਟਰ ਉੱਥੋਂ ਆ ਰਹੇ ਨੇ,
ਮੈਕਸੀਮਮ ਇੰਜੀਨੀਅਰ ਉੱਥੋਂ ਆ ਰਹੇ ਨੇ, ਇਹ ਕਿਵੇਂ ਹੋ ਸਕਦਾ ਵੀ ਉੱਥੋਂ ਦੇ ਬੱਚੇ ਹੁਸ਼ਿਆਰ ਨਾ ਹੋਣ ਫਿਰ? ਨਹੀਂ ਤਾਂ ਹਰ ਵਾਰੀ ਤਾਂ ਠੱਗੀ ਨਹੀਂ ਨਾ ਹੁੰਦੀ, ਸੋ ਇਸ ਕਰਕੇ ਇੱਕ ਸ਼ੰਕਾ ਹੈਗੀ ਆ, ਇਹ ਤਾਂ ਵੱਡੀ ਸ਼ੰਕਾ ਪੈਦਾ। ਇੱਕ ਹੋਰ ਮੈਂ ਜਿਹੜਾ ਮੇਰਾ ਸ਼ੰਕਾ ਦਾ ਕਾਰਨ ਬਣਦਾ ਹੈ ਵੀ ਤਾਂ ਕੋਈ ਵੱਡੀ ਗੱਲ ਹੈ ਜਿਹੜੀ ਕਈ ਵਾਰੀ ਧਿਆਨ ਮੈਂ, ਕਿਉਂਕਿ ਇਹੋ ਜਿਹੇ ਕੰਮ ਤੁਹਾਨੂੰ ਪਤਾ ਹੀ ਹੈ ਮੈਂ ਫੜੇ ਨੇ, ਤੁਹਾਨੂੰ ਇੱਕ ਐਡਰੈਸ ਹੈ ਜਿਹਦੇ 97 ਨੰਬਰ ਨੇ, 97.25, ਉਹਨੇ ਆਪਦੇ ਫਾਰਮ 'ਚ ਐਡਰੈਸ ਕੀ ਭਰਿਆ ਹੋਇਆ? ਮੈਂ ਦੱਸਣਾ ਨਹੀਂ ਚਾਹਾਂਗਾ ਕਿਉਂਕਿ ਅਗਲਾ ਕੋਈ ਵੀ ਮੈਨੂੰ ਪਤਾ ਨਹੀਂ ਮੇਰੀ ਮਾਨਹਾਨੀ ਕਰਦੇ ਨੇ। ਉਹਨੇ ਇੱਕ ਪਿੰਡ ਦਾ ਨਾਂ ਭਰ ਕੇ ਲਿਖਿਆ, ਨੀਡ ਵਾਟਰ ਵਰਕਸ ਹਰਿਆਣਾ। ਮੁੰਡਿਆਂ ਨੇ ਆਪਣੇ ਐਡਰੈਸ ਦਿੱਤਾ ਹੋਇਆ ਸੀ ਲੇਕਿਨ ਨਾ ਤਾਂ ਜ਼ਿਲ੍ਹੇ ਦਾ ਨਾਂ ਦੱਸਿਆ ਤੇ ਪਿੱਛੇ ਪਿੰਨ ਕੋਡ ਦਿੱਤਾ, ਤਾਂ ਕਿ ਐਡਰੈਸ ਹੈ ਵੀ ਟੈਕਨੀਕਲੀ ਤੇ ਨਹੀਂ ਵੀ ਹੈ। ਇੱਦਾਂ ਇੱਕ ਨੇ ਲੋਨੀ ਨੀਅਰ ਫਲਾਣਾ ਨਰਸਿੰਗ ਹੋਮ ਹਰਿਆਣਾ, ਪਿੰਨ ਕੋਡ ਇਹਨੇ ਵੀ ਦਿੱਤਾ, ਇਹਦਾ ਵੀ ਸਕੋਰ ਬੜਾ ਹੈਗਾ। ਇੱਦਾਂ ਹੀ ਇੱਕ ਹੋਰ ਨੇ ਲਿਖਿਆ, ਬੀਬੀਓ ਸੋ ਐਂਡ ਸੋ ਪੈਟਰੋਲ ਪੰਪ ਨੀਅਰ ਫਲਾਣਾ ਮੰਦਿਰ ਹਰਿਆਣਾ, ਪਿੰਨ ਕੋਡ, ਪਿੰਨ ਕੋਡ ਦਿੱਤਾ, ਪਿੰਨ ਕੋਡ ਦਿੱਤਾ। ਇਸ ਤਰ੍ਹਾਂ ਇੱਕ ਹੋਰ ਨੇ ਲਿਖਿਆ, ਵਾਰਡ ਨੰਬਰ ਸੋ ਐਂਡ ਸੋ ਬਿਹਾਇੰਡ ਗੁਰੂ ਨਾਨਕ ਕਲੋਨੀ, ਬਿਹਾਇੰਡ ਗਿਆਨਦੀਪ ਸਕੂਲ ਗੁਰੂ ਨਾਨਕ ਕਲੋਨੀ ਡਿਸਟ੍ਰਿਕਟ ਸ੍ਰੀ ਗੰਗਾ ਨਗਰ। ਮਤਲਬ ਪਿੰਡ ਦਾ ਨਾਂ ਦਾ, ਸ਼ਹਿਰ ਦਾ ਨਾਂ ਦਾ, ਕਸਬੇ ਦਾ ਨਾਂ। ਤੇ ਇਹ ਜਿਹੜਾ ਹੈਗਾ ਇਸ ਤੋਂ ਪਤਾ ਲੱਗਦਾ ਵੀ ਇਹ ਰੋਡ ਨੰਬਰ ਮੈਨੇਜ ਕਰੇਗਾ, ਕਿਉਂਕਿ ਨਹੀਂ ਰੋਡ ਨੰਬਰ ਜਾ ਨਹੀਂ ਸਕਦੇ, ਕੋਰਟ ਦੇ ਨਾਲ ਜਾਣਾ ਵੀ ਕਿਉਂ, ਕੋਈ ਰਿਸਕ ਕਿਉਂ ਲੂਗਾ? ਚਫੇਰ ਇੱਕ ਦੋ ਫਾਰਮ ਐਸੀ ਵੀ ਮੈਨੂੰ ਲੱਭੇ ਇਹਨਾਂ ਚ ਜਿੱਥੇ ਪੁੱਛਿਆ ਵੀ ਤੁਸੀਂ ਪੰਜਾਬ ਦੇ ਡੋਮੀਸਾਈਲ ਹੋ, ਉੱਥੋਂ ਨੇ ਜੈਸ ਲਿਖਿਆ ਹੋਇਆ, ਹਰਿਆਣਾ ਐਡਰੈਸ ਹਰਿਆਣੇ ਦਾ, ਜੈਸ ਲਿਖਿਆ ਹੋਇਆ। ਸੋ ਇਸ ਕਰਕੇ ਇਹ ਕਾਫੀ ਇਹਨੂੰ ਜੇ ਇੰਨਾ ਇੰਨੇ ਪਾਰਟ ਨੂੰ ਅਸੀਂ ਦੇਖੀਏ ਤਾਂ ਇਹ ਪਤਾ ਲੱਗਦਾ ਵੀ ਕੋਈ ਨਾ ਕੋਈ ਇਹੋ ਜਿਹੇ ਬਾਹਰਲੇ ਕਾਰਕ ਨੇ, ਇਹੋ ਜਿਹੀਆਂ ਗੱਲਾਂ ਹੋਈਆਂ ਨੇ ਜਿਹੜੀਆਂ ਨੋਰਮਲ ਇਮਤਿਹਾਨ 'ਚ ਨਹੀਂ ਹੋ ਸਕਦੀਆਂ। ਇਹ ਸਾਰੀ ਪੈਟਰਨ ਜਿਹੜੀ ਹੈ ਇਹ ਨੋਰਮਲ ਇਮਤਿਹਾਨ 'ਚ ਕਦੇ ਹੁੰਦੀ ਨਹੀਂ। ਕਿਵੇਂ? ਜਿਹੜੇ ਬੰਦੇ ਨੇ ਨੌਕਰੀ ਵਾਸਤੇ ਇਮਤਿਹਾਨ ਦੇਣਾ ਨਾ, ਉਹ ਆਪਦਾ ਫਾਰਮ ਹੋਰ ਐਨ ਧਿਆਨ ਨਾਲ ਭਰਦਾ ਵੀ ਯਾਰ ਕਿਤੇ ਗੜਬੜ ਨਾ ਹੋ ਜਾਵੇ, ਉਹ ਤਾਂ ਨੌਕਰੀ ਵਾਸਤੇ ਵਿਚਾਰਾ ਤੁਰਿਆ ਫਿਰਦਾ। ਜਿਹੜਾ ਬੰਦਾ ਫਾਰਮ ਦੇ ਵਿੱਚ ਇੱਦਾਂ ਦੀਆਂ ਗੱਲਾਂ ਛੱਡਦਾ, ਇਹਦਾ ਮਤਲਬ ਕੋਈ ਗੈਪ ਹੈ, ਉਹਨੂੰ ਪਤਾ ਹੈ, ਉਹਨੂੰ ਕਿਸੇ ਨੇ ਦੱਸਿਆ ਹੋਈ ਚੱਲ ਐਂ ਕਰਦੀ, ਤੂੰ ਕੋਈ ਗੱਲ ਨਹੀਂ ਪਰਵਾਹ ਨਾ ਕਰ। ਪਰ ਇਹ 'ਚ ਕੋਈ ਪੋਸੀਬਿਲਿਟੀ ਨਹੀਂ ਹੁੰਦੀ, ਰੂਲ ਆਊਟ ਕਰੀ ਨਹੀਂ ਜਾ ਸਕਦੀ ਵੀ ਉਹਨਾਂ ਦਾ ਮੈਨੇਜ ਨਾ ਹੋਵੇ, ਤੁਹਾਡੇ ਘਰੇ ਜਾ ਰੋਡ ਨੰਬਰ ਪਹੁੰਚੂ ਤਾਂ ਲੈਣਾ ਕੀ ਹੈ? ਇੱਕ ਤਾਂ ਮੈਂ ਇਸ ਨੂੰ ਇਸ ਐਂਗਲ ਤੋਂ ਦੇਖਦਾ, ਦੂਜਾ ਮੈਂ ਇਹਨੂੰ ਹੋਰ ਐਂਗਲ ਤੋਂ ਦੇਖਦਾ, ਕਿਉਂਕਿ ਮੈਂ ਇਹ ਹਰਿਆਣੇ ਦੇ ਵਿੱਚ ਜਦ ਅਸੀਂ ਫੜਿਆ ਨਾ ਸਕੈਮ ਜਿਹੜਾ ਰਿਤੇਸ਼ ਜੀ ਤੁਸੀਂ ਫੋਕਸ ਵੀ ਕਰਿਆ ਸੀ ਉਦੋਂ, ਉਸੇ ਸਾਲ ਦੇ ਸਾਨੂੰ ਦੇਖ ਕੇ ਬਾਬਾ ਫਰੀਦ ਸਾਨੂੰ ਦੇਖ ਕੇ ਰੋਹਤਕ ਦੀ ਜਿਹੜੀ ਮਹਾਰਿਸ਼ੀ ਦਿਆਨੰਦ ਮੈਡੀਕਲ ਯੂਨੀਵਰਸਿਟੀ ਸੀ ਉਹਨੇ ਫੜਿਆ। ਉਹ ਬੰਦਾ ਵੀ ਸਰਜਨ ਪ੍ਰੋਫੈਸਰ ਹੈਡ ਸੀਗੇ, ਕੰਟਰੋਲਰ ਸੀ ਉਹ, ਮੈਂ ਤਰਜਿਤ, ਤੇ ਉਹਨਾਂ ਨੇ ਉਹ ਸਕੈਮ ਫੜਿਆ ਸੀ ਦੇਖ ਕੇ, ਜਿਹੜੇ ਇੰਪਰਸੋਨੇਸ਼ਨ ਦਾ ਵੱਡੇ ਵੱਡੇ ਸਕੈਮ ਫੜੇ, ਉਦੋਂ ਪਹਿਲਾਂ ਅਸੀਂ ਪੇਪਰ ਲੀਕ ਦਾ ਸਕੈਮ ਫੜਿਆ। ਸੋ ਇਹ ਜਿਹੜੇ ਸਕੈਮ ਹੁੰਦੇ ਨੇ, ਇਹ ਸਕੈਮ ਬਹੁਤ ਸਾਰੇ ਐਗਜ਼ਾਮ 'ਚ, ਖਾਸ ਕਰਕੇ ਪਹਿਲਾਂ ਤਾਂ ਐਂਟਰੈਂਸ 'ਚ ਹੁੰਦੇ ਸੀ, ਨੌਕਰੀਆਂ 'ਚ, ਕਿਉਂਕਿ ਜਿਹੜੀਆਂ ਸਾਡੀਆਂ ਆਮ ਡਿਗਰੀਆਂ ਨੇ ਉਹ 'ਤੇ ਅਸੀਂ ਵਿਸ਼ਵਾਸ ਛੱਡਤਾ, ਜਿੱਦਣ ਦੀ ਪ੍ਰਾਈਵੇਟ ਏਜੰਸੀ ਹੈਗੀ ਅਸੀਂ ਕਹਿੰਦੇ ਜੀ ਇਸ ਦਾ ਟੈਸਟ ਲਵਾਂਗੇ, ਉਹ ਟੈਸਟ ਦੇ ਵਿੱਚ ਤਾਂ ਜ਼ਿਆਦਾ ਅੱਠਗੀ ਵੱਜੀ ਹੈ ਵੱਡੀ। ਹੁਣ ਇਹਦੀ ਇੱਕ ਦੂਜੀ ਡਾਇਮੈਂਸ਼ਨ ਜਿਹੜੀ ਮੈਂ ਦੇਖ ਰਿਹਾ ਰਿਤੇਸ਼ ਜੀ, ਵੀ ਜਦ ਇਹ ਸਾਰਾ ਕੁਛ ਹੁੰਦਾ ਹੈ, ਇਹ ਪੇਪਰ ਦਾ ਤਰੀਕਾ ਕਿਵੇਂ ਸ਼ੁਰੂ ਹੋਇਆ ਇਹਨੂੰ ਵੀ ਥੋੜ੍ਹਾ ਜਿਹਾ ਮੈਂ ਦੱਸਣਾ। ਇਹ ਸ਼ੁਰੂ ਹੀ ਤਾਂ ਹੋਇਆ ਕਿ ਕੋਚਿੰਗ ਸੈਂਟਰ, ਜਦ ਤੁਸੀਂ ਕੰਸਨਟ੍ਰੇਸ਼ਨ ਆਫ ਪਾਵਰ ਹੋ ਗਈ, ਹੁਣ ਅੱਗੇ ਕਿਸੇ ਸੈਂਕੜੇ ਇੰਸਟੀਟਿਊਸ਼ਨਾਂ ਨੇ ਉਹ ਪੜ੍ਹਾਉਂਦੀਆਂ ਨੇ, ਕੋਈ ਵਧੀਆ ਪੜ੍ਹਾਉਂਦਾ, ਕੋਈ ਘਟੀਆ ਪੜ੍ਹਾਉਂਦਾ, ਉਹਦੇ ਚਾਰ ਤਰ੍ਹਾਂ ਦੇ ਬੰਦੇ ਹੁੰਦੇ ਸੀ।
ਹੁਣ ਇੰਸਟੀਟਿਊਸ਼ਨਾਂ ਤੇ ਕੰਸੈਂਟ੍ਰੇਸ਼ਨ ਹੋ ਗਈ, ਦਾਖਲਿਆਂ ਵਾਸਤੇ ਵੀ, ਨੌਕਰੀ ਵਾਸਤੇ ਵੀ। ਕਿਤਾਬਾਂ ਛਾਪਤੀਆਂ, ਪੁਰਾਣੇ ਪੇਪਰ ਛਾਪਦੇ, ਉਹ ਤੋਂ ਰਿਸ਼ਤਾ ਲਓ, ਉਹਨੂੰ ਆਉਂਦਾ ਕੰਮ ਨਹੀਂ ਆਉਂਦਾ। ਤੁਹਾਨੂੰ ਬੇਸ਼ੱਕ ਮਿੰਟੀ ਵਾਸਤੇ ਫੀਤਾ ਨਾ ਫੜਨਾ ਆਉਂਦਾ ਹੋਵੇ, ਤੁਹਾਡੇ ਨੰਬਰ ਜ਼ਿਆਦਾ ਆ ਜਾਣਗੇ। ਉਮੀਦਵਾਰਾਂ ਦੇ ਨਾਲ, ਕੈਂਡੀਡੇਟਸ ਦੇ ਨਾਲ ਰਲ ਕੇ, ਤਾਂ ਉਹ ਪੀਪੀਐਸਸੀ ਕਦੇ ਮੰਨਦੀ ਨਾ। ਇਨਫੈਕਟ ਪੀਪੀਐਸਸੀ ਨੇ ਤਾਂ ਕਦੇ ਮੰਨਿਆ ਨੀ ਕਿ ਨੈਬ ਤਹਿਸੀਲਦਾਰਾਂ ਦੀ ਭਰਤੀ ਦੇ ਵਿੱਚ ਐਡਾ ਵੱਡਾ ਨਕਲ ਦਾ ਘੁਟਾਲਾ ਸੀ। ਉਹ ਪੇਪਰ ਲੀਕ ਨਹੀਂ ਸੀ, ਲੇਕਿਨ ਨਕਲਾਂ ਕਰਵਾਈਆਂ ਗਈਆਂ। ਪਟਿਆਲਾ ਸੀਆਈ ਨੇ ਫਿਰ ਬੰਦੇ ਫੜ ਲਏ, ਬਲੂਟੂਥ ਡਿਵਾਈਸਾਂ, ਸਿਮ ਕਾਰਡ ਸਾਰੇ ਜਬਤ ਕੀਤੇ ਪੁਲਿਸ ਨੇ, ਮਤਲਬ ਪੁਲਿਸ ਦਾ ਕੰਮ ਹੋ ਗਿਆ। ਸੋ ਮੈਂ ਸਿੱਧਾ ਪੁਆਇੰਟ ਤੇ ਆਉਣਾ ਚਾਹਾਂਗਾ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੋਵੇ, ਆ ਪੰਜਾਬ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਹੋਵੇ, ਜਿਹਦੇ ਮੈਨੂੰ ਲੱਗਦਾ ਹੁਣ ਸ਼ਾਇਦ ਚੇਅਰਮੈਨ ਵੀ ਪੰਜਾਬ ਦੇ ਇੱਕ ਬੜੇ ਫੈਂਸੀਡ ਜੇ ਅਧਿਕਾਰੀ ਰਹੇ ਹੈਗੇ ਨੇ, ਜਿਹਨਾਂ ਨੇ ਲੱਗਦਾ ਕਿ ਸਿੱਖਿਆ ਖੇਤਰ ਦੇ ਵਿੱਚ ਕ੍ਰਾਂਤੀ ਲਿਆਉਣ ਦੇ ਜਿਹੜੇ ਇਸ ਤਰੀਕੇ ਦੇ ਦਾਅਵੇ ਕੀਤੇ ਜਾਂਦੇ ਨੇ ਉਹਨਾਂ ਦੇ ਲਈ। ਸੋ ਇਹ ਅਦਾਰਿਆਂ ਦੀ ਕੀ ਜ਼ਿੰਮੇਵਾਰੀ ਹੈ? ਇਹ ਕੌਨਸਟੀਟਿਊਸ਼ਨਲ ਅਦਾਰੇ ਨੇ, ਇਹਨਾਂ ਦੇ ਉੱਤੇ ਜਿਹੜੇ ਮੈਂਬਰ ਲੱਗਦੇ ਨੇ, ਚੇਅਰਮੈਨ ਲੱਗਦੇ ਨੇ, 2-2, 4-4 ਲੱਖ ਰੁਪਏ ਦੀ ਮੈਨੂੰ ਲੱਗਦਾ ਤਨਖਾਹ ਹੁੰਦੀ ਹੈ। ਉਹਨਾਂ ਦਾ ਕੰਮ ਹੀ ਸਿਰਫ ਪ੍ਰੀਖਿਆਵਾਂ ਲੈਣਾ। ਹੁਣ ਸਾਡੇ ਤੁਹਾਡੇ ਵਰਗੇ ਮੇਰੇ, ਮੈਂ ਇੱਕ ਪੱਤਰਕਾਰ ਹਾਂ, ਤੁਸੀਂ 15 ਹੋਰ ਫੀਲਡ 'ਚ ਕੰਮ ਕਰਦੇ ਹੋ, ਮੈਂ ਵੀ 15 ਹੋਰ ਫੀਲਡ ਬਾਰੇ ਰਿਪੋਰਟਿੰਗ ਕਰਦਾ ਹਾਂ। ਲੇਕਿਨ ਜਿਹੜੇ ਅਦਾਰੇ ਦਾ ਕੰਮ ਹੀ ਸਿਰਫ ਪ੍ਰੀਖਿਆਵਾਂ ਲੈਣਾ ਹੋਵੇ, ਤੇ ਐਡੇ ਐਡੇ ਵੱਡੇ ਘੁਟਾਲੇ ਹੋ ਜਾਣ, ਪੀਪੀਐਸਸੀ ਦਾ ਘੁਟਾਲਾ ਹੋ ਜਾਵੇ, ਅੱਜ ਆ ਪੀਐਸਐਸਬੀ ਦਾ ਵੀ ਘੁਟਾਲਾ, ਮੈਂ ਲਿਖ ਕੇ ਦੇ ਰਿਹਾ ਵੀ ਘੁਟਾਲਾ ਹੈਗਾ, ਸ਼ਕਲ ਤੋਂ ਨਤੀਜੇ ਦੱਸ ਰਹੇ ਨੇ, ਚਲੋ ਆਪਾਂ ਕਹੀਏ ਨਾ ਕਹੀਏ, ਲੇਕਿਨ ਇਹਨਾਂ ਅਦਾਰਿਆਂ ਦੀ ਜ਼ਿੰਮੇਵਾਰੀ ਕੀ ਹੈ? ਥੋੜਾ ਉਸ ਤੇ ਜੇ ਤੁਸੀਂ ਗੱਲ ਕਰ ਸਕੋ। ਹਾਂ, ਮੈਂ ਐਗਜੈਕਟਲੀ, ਤੁਸੀਂ ਚੰਗਾ ਕਰਿਆ ਨੀ, ਸ਼ਾਇਦ ਮੈਂ ਉਧਰ 2 ਮਿੰਟ ਵੱਧ ਲਾ ਦਿੰਦਾ, ਉਹ ਹੁਣ ਚੰਗਾ, ਉਹਦੇ ਕੋਈ ਗੱਲ ਨੀ। ਇਹਨਾਂ ਦੀ ਬੇਸਿਕਲੀ ਜ਼ਿੰਮੇਵਾਰੀ ਆਪਾਂ ਲਾਈ ਕਾਹਦੇ ਵਾਸਤੇ ਹੈ? ਜੇ ਕਹਿੰਦੇ ਵੀ ਬਿੱਲੀਆਂ ਦੁੱਧ ਦੀ ਰਾਖੀ ਨਹੀਂ ਬੈਠਣੀ ਚਾਹੀਦੀ, ਫਿਰ ਤਾਂ ਦੁੱਧ ਨਹੀਂ ਨਾ ਬਚੇਗਾ। ਹੁਣ ਸਾਡਾ ਹਾਲ ਇਹ ਹੋਇਆ ਹੋਇਆ ਵੀ ਜਿਹੜਾ ਕਾਬੇ ਦੇ ਵਿੱਚੋਂ ਨਿਕਲਦਾ ਉੱਥੋਂ ਹੀ ਕੁਫਰ ਨਿਕਲ ਰਿਹਾ। ਜੇ ਕਾਬੇ ਚੋਂ ਕੁਫਰ ਨਿਕਲ ਗਿਆ ਫਿਰ ਸੱਚ ਨਹੀਂ ਹੋ ਸਕਦਾ। ਸੋ ਜਿਹੜੇ ਭਰਤੀ ਕਰਨ ਵਾਲੇ ਨੇ, ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਸਾਰੇ ਰਲੇ ਹੁੰਦੇ ਨੇ, ਕੁਛ ਨਾ ਕੁਛ ਐਲੀਮੈਂਟ ਰਲਿਆ ਹੁੰਦਾ, ਕੁਛ ਨੂੰ ਪਤਾ ਨਹੀਂ ਹੁੰਦਾ, ਕੁਛ ਇਗਨੋਰ ਮਾਰਦਾ, ਕੁਛ ਇੱਦਾਂ ਹੀ ਜ਼ਿੰਮੇਵਾਰੀ ਨਹੀਂ ਨਿਭਾਉਂਦਾ। ਇਹ ਅਦਾਰਾ ਆਪਣੇ ਆਪ 'ਚ ਖਰਾਬ ਹੁੰਦਾ। ਮੈਂ ਇੱਕ ਨਹੀਂ ਦੇਖਿਆ, ਮੈਂ ਕਿਉਂਕਿ ਬਾਬਾ ਫਰੀਦ ਯੂਨੀਵਰਸਿਟੀ ਭਰਤੀਆਂ ਵੀ ਕਰਦੀ ਰਹੀ ਆ ਤੇ ਐਂਟਰੈਂਸ ਟੈਸਟ ਵੀ ਦਿੰਦੀ ਰਹੀ ਹੈ, ਉਹਦੇ ਵਿੱਚ ਅਸੀਂ ਜਦ ਦੇਖਦੇ ਹਾਂ ਕਿ ਗੱਲ ਕਿੱਥੇ ਕਿੱਥੇ ਗੜਬੜ ਹੁੰਦੀ ਹੈ, ਨਾ ਚਾਹੇ ਇਹ ਦੇਖਦੇ ਨੇ। ਪਹਿਲਾਂ ਗੱਲ ਇਹ ਡਨਾਲ ਮੋਡ 'ਚ, ਪਹਿਲਾਂ ਗੱਲ ਇਹ ਹੈ ਵੀ ਇਹ ਬਿਲਕੁਲ ਇਹ ਉਸ ਗੱਲ ਦਾ ਉਸ ਤਰ੍ਹਾਂ ਦਾ ਧਿਆਨ ਨਹੀਂ ਦਿੰਦੇ ਵੀ ਇੱਥੇ ਹੀਰਾਫਰੀ ਕੀ ਹੋ ਸਕਦੀ ਹੈ। ਹਰ ਵਾਰੀ ਨਵੀਂ ਹੀਰਾਫਰੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਇਸ ਦੀ, ਮੈਂ ਕਿਉਂ ਕਹਿੰਦਾ ਹਰ ਵਾਰੀ ਲੋੜ ਹੁੰਦੀ ਹੈ, ਜਿਹੜਾ ਬੰਦਾ ਕਰਨਾ ਚਾਹੇ ਕੀ ਕਰਦਾ। ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਵਾਲੇ ਅਸੀਂ ਫੜਿਆ ਸੀ, ਉਸ ਤੋਂ ਬਾਅਦ ਤੁਸੀਂ ਮੰਨੋਗੇ ਜਿਹੜੇ ਹੁਣ ਅੱਜ ਕੱਲ੍ਹ ਉਹ DGP ਬਣ ਗਏ ਨੇ ਸ਼ਾਇਦ, ਉਹ ਉਹਨਾਂ ਨੇ ਇਨਕੁਆਇਰੀ ਕਰੀ ਸੀ ਸਿੱਟ ਦੇ ਇੰਚਾਰਜ ਸੀਗੇ, ਉਹ ਮੈਨੂੰ 4 ਸਾਲ ਸਰਕਾਰ ਨੇ ਕਿਤੇ ਡਿਊਟੀ ਲਾਤੀ ਵੀ ਹਰ ਸਾਲ ਤੁਸੀਂ ਇਹਨਾਂ ਨੂੰ ਪੁੱਛਿਆ ਕਰੋ ਵੀ ਨਵਾਂ ਕੀ ਕਰੀਏ। ਤੁਸੀਂ ਮੰਨੋਗੇ ਸੱਚੀ ਮੁੱਚੀ 4 ਸਾਲ ਪੁਲਿਸ ਅਫਸਰ ਮੈਨੂੰ ਹਰ ਸਾਲ ਬੜਾ ਕੇ ਪੁੱਛਿਆ ਕਰੇ, ਡਾਕਟਰ ਸਾਹਿਬ ਇਸ ਵਾਰੀ ਔਰ ਕਿਆ ਹੋਣਾ ਚਾਹੀਏ ਤਾਂ ਕਿ ਹੀਰਾਫੇਰੀ ਨਾ ਹੋਏ, ਇਹ ਤਾਂ ਪਤਾ ਲੱਗਦਾ ਸੀ ਉਹ ਸੰਸਾਇਟੀ ਹੈ ਕੋਈ ਹਰ ਸਾਲ, ਕਿਉਂਕਿ ਲੋਕ ਨਵੀਂ ਤਕਨੀਕ ਲੱਭ ਲੈਂਦੇ ਨੇ ਵੀ ਹੁਣ ਆਪਾਂ ਐਂ ਕਰੀਏ ਹੀਰਾਫੇਰੀ, ਹੁਣ ਐਂ ਕਰੀਏ, ਤਾਂ ਇਹਨਾਂ ਨੂੰ ਐਡਵਾਂਸ ਹੋਣਾ ਪੈਂਦਾ। ਜਿਹੜਾ ਚੋਰ ਨੂੰ ਫੜਨ ਵਾਲਾ ਹੈ, ਫੜਨ ਵਾਲਾ ਚੋਰ ਨਾਲੋਂ ਐਡਵਾਂਸ ਹੋਏਗਾ ਤਾਂ, 2 ਕਦਮ ਅੱਗੇ ਹੋਏਗਾ ਤਾਂ ਉਹਨੂੰ ਫੜ ਸਕੇਗਾ, ਨਹੀਂ ਨਹੀਂ ਫੜ ਸਕਦਾ। ਇੱਕ ਟਾਈਮ, ਦੂਜੀ ਗੱਲ ਉਹਦੀ ਇੰਟੈਂਸ਼ਨ, ਤੀਜੀ ਗੱਲ ਉਹਦੇ ਉੱਤੇ ਕੰਮ ਕਰੇ, ਇਹ ਕੁਛ ਨਹੀਂ ਕਰ ਰਹੇ। ਫਿਰ ਇਸ ਤੋਂ ਅੱਗੇ ਕਾਗਲਾ ਆ ਗਿਆ, ਜਦ ਪੇਪਰ ਲੀਕ ਜਾਂ ਕੋਈ ਹੇਰਾ ਫੇਰੀ ਜਾਂ ਕੋਈ ਡਿਵਾਈਸ ਵਰਤ ਲਏ, ਕੁਛ ਵੀ ਕਰ ਲਿਆ, ਮਲਟੀਪਲ ਤਰੀਕੇ ਨੇ, ਇਕੱਲਾ ਪੇਪਰ ਲੀਕ ਦੇ ਕਾਮ ਵਰਡ ਹੈ, ਸ਼ਬਦ ਹੈ, ਜਦ ਉਹ ਸਾਰਾ ਕੁਛ ਹੁੰਦਾ ਹੈ, ਅਦਾਰਾ ਹਮੇਸ਼ਾ ਡਿਨਾਲ ਮੋਡ ਹੋਊ ਵੀ ਸਾਡੇ ਤਾਂ ਬੜੇ ਦੁੱਧ ਧੱਕਣ, ਸਾਡਾ ਤਾਂ ਮਤ ਵੀ ਕੋਈ ਨੀ, ਜਾਂ ਸਾਹਮਣੇ ਆ ਜਾਂਦਾ ਜੀ। ਅਗਲੀ ਗੱਲ ਵੱਡੀ ਇਹ ਹੈ, ਉਹਨਾਂ ਨੂੰ ਸਜ਼ਾ ਕੋਈ ਨੀ, ਇੱਕ ਰਵੀ ਸਿੱਧੂ ਨੂੰ ਸਜ਼ਾ ਮਿਲੀ ਅੱਜ ਤੱਕ, ਆ ਹੁਣ ਮੋਹੀ ਨੂੰ ਉਹਨਾਂ ਨੇ ਕੇਸ ਕੂਸ ਬਣਾਇਆ, ਉਹ ਮੈਨੂੰ ਲੱਗਦਾ ਵੀ ਪੋਲੀਟੀਕਲ ਸਰਕਾਰ ਬਦਲਣ ਕਰਕੇ ਬਣਾਇਆ, ਕੋਈ ਮੈਨੂੰ ਐਂ ਨਹੀਂ ਲੱਗਦਾ ਉਹ ਵੀ ਅਦਰ ਵਿੱਚ ਤਾਂ 10 ਸਾਲ 12 ਸਾਲ ਤੋਂ ਪਿਆ ਸੀ।
ਸੋ ਜਿਹੜਾ ਤੁਸੀਂ ਜਦ ਤੁਸੀਂ ਇਨਕੁਆਇਰੀ ਟ੍ਰਿਬਿਊਨਲ ਦਾ 1158 ਸਹਾਇਕ ਪ੍ਰੋਫੈਸਰ ਦੀ ਭਰਤੀ ਹੋਈ ਸੀ, ਇੰਨਾ ਰੌਲਾ ਪੈ ਗਿਆ ਸੀ, ਹਾਈ ਕੋਰਟ ਨੇ ਬੜੇ ਸਖਤ ਟਿੱਪਣੀਆਂ ਦਿੱਤੀਆਂ, ਭਰਤੀ ਰੱਦ ਹੋਈ। ਪੁਰਾਣੀ ਸਰਕਾਰ ਨੇ ਕਰਾਈ ਸੀ, ਨਵੀਂ ਸਰਕਾਰ ਨੇ ਵੀ ਉਹਦੀ ਅੱਜ ਤੱਕ ਇਨਕੁਆਇਰੀ ਨਹੀਂ ਕਰਾਈ, ਕੋਈ ਜੁਡੀਸ਼ੀਅਲ ਪ੍ਰੋਬ ਨਹੀਂ ਕਰਾਇਆ ਵੀ ਭਾਈ ਇਹ ਹੋਇਆ ਕੀ ਸੀ। ਵੱਡੇ ਵੱਡੇ ਘਪਲੇ ਹਾਈ ਕੋਰਟ 1158, ਬੜੀ ਮੁਸ਼ਕਿਲ ਨਾਲ ਲੋਕਾਂ ਨੂੰ ਨੌਕਰੀਆਂ ਮਿਲ ਰਹੀਆਂ ਸੀ, ਕਾਲਜ ਖਾਲੀ ਪਏ ਸੀ, ਨਹੀਂ ਕਰਾਇਆ ਸਰਕਾਰਾਂ। ਇਹਦੇ ਵਿੱਚ ਮੈਂ ਕਿਉਂ ਕਹਿਣਾ, ਮੈਨੂੰ ਇਹ ਲੱਗਦਾ ਸਰਕਾਰਾਂ ਜਿਹੜੀਆਂ ਸਰਕਾਰ ਚਲਾਉਂਦੇ ਨੇ ਉਹ ਆਪ ਹੀ ਇੱਕ ਦੂਜੇ ਨਾਲ ਰੜੇ ਹੁੰਦੇ ਨੇ, ਕਹਿੰਦੇ ਯਾਰ ਹੁਣ ਆਪਾਂ ਆਪਦਾ ਝੱਗਾ ਕੀ ਕਰੀਏ। ਜੇ ਇੰਟੈਂਸ਼ਨ ਹੋਵੇ ਨਹੀਂ, ਮੇਰਾ ਇੱਥੇ ਬੜਾ ਇੰਪੋਰਟੈਂਟ ਪੁਆਇੰਟ ਹੈ ਵੀ ਸਰਕਾਰ ਦੀ ਇੱਛਾ ਸ਼ਕਤੀ। ਇੱਕ ਵੀ ਸਰਕਾਰ ਨੂੰ ਇੱਕ ਪੋਲੀਟੀਕਲ ਐਂਬੈਰਸਮੈਂਟ ਹੈ ਵੀ ਸਿਆਸੀ ਨਮੋਸ਼ੀ ਹੋਊਗੀ, ਵਿਰੋਧੀ ਧਿਰਾਂ ਨੇ ਕਹਿਣਾ ਜੀ ਇਹਨਾਂ ਦੇ ਪੇਪਰ ਨਹੀਂ ਕੰਡਕਟ ਕਰਾ ਹੋਇਆ, ਪਹਿਲਾਂ ਨਾਇਬ ਤਹਿਸੀਲਦਾਰਾਂ 'ਚ ਫੇਲ ਹੋ ਗਏ, ਹੁਣ ਜੂਨੀਅਰ ਇੰਜੀਨੀਅਰ 'ਚ ਫੇਲ ਹੋ ਗਏ, ਇਹ ਮੰਨਣਗੇ ਨਹੀਂ। ਮਤਲਬ ਮੰਨਣਾ ਤਾਂ ਪੈਣਾ ਇਹਨਾਂ ਨੂੰ, ਪੁਆਇੰਟ ਪੁਆਇੰਟ ਤੇ ਆਣਗੇ ਜਦੋਂ ਕੋਈ CI ਦਾ ਮਹਿਕਮਾ ਕੋਈ ਪੁਲਿਸ ਵਾਲਾ ਉਹ ਕੰਮ ਕਰਜੂ ਜਿਹੜਾ ਇਹਨਾਂ ਨੂੰ, ਇਹਨਾਂ ਤੋਂ ਬੋਰਡ ਵਾਲਿਆਂ ਤੋਂ ਨਹੀਂ ਹੁੰਦਾ ਜਾਂ ਕਮਿਸ਼ਨ ਵਾਲਿਆਂ ਤੋਂ ਨਹੀਂ ਹੁੰਦਾ। ਲੇਕਿਨ ਮੇਰਾ ਦੂਸਰਾ ਸਵਾਲ ਹੈ ਕਿ ਮੈਂ ਆਪਣੀ ਜਿਹੜੀ ਪਹਿਲੀ ਰਿਪੋਰਟ ਬਣਾਈ ਸੀ, ਮੈਂ ਸਵਾਲ ਇਹ ਖੜਾ ਕੀਤਾ ਸੀ ਕਿ ਪੇਪਰ ਐਕਸਟ੍ਰੀਮਲੀ ਟਫ ਸੈੱਟ ਕੀਤਾ ਗਿਆ। ਆ ਜਿਹੜਾ 20 ਜਨਵਰੀ ਦਾ ਪੇਪਰ ਜਿਸਦੀ ਆਪਾਂ ਗੱਲ ਕਰਦੇ ਪਏ, ਇਹਦੇ ਵਿੱਚ ਪੇਪਰ ਬੜਾ ਟਫ ਸੀ। ਅਗਲੇ ਦਿਨ 21 ਜਨਵਰੀ ਨੂੰ ਹੋਰ ਪੇਪਰ ਆਉਂਦਾ, ਨੋਰਮਲ ਸੀ ਤੇ ਉਹਦੇ ਵਿੱਚ ਓਡੀ ਰੇਂਜ ਦੀ ਫਲਕਚੁਏਸ਼ਨ ਨਹੀਂ ਜਿੰਨੀ ਤੁਸੀਂ ਪੁਆਇੰਟ ਆਊਟ ਕੀਤੀ। ਸੋ ਪੇਪਰ ਜਦੋਂ ਇੰਨਾ ਟਫ ਕਰਤਾ ਜਾਂਦਾ ਵੀ ਚੰਗਾ ਤੋਂ ਚੰਗਾ ਸਟੂਡੈਂਟ ਉਹਦੇ ਵਿੱਚ ਨੰਬਰ ਹੀ ਨਾ ਲੈ ਪਾਏ, ਤਾਂ ਫਿਰ ਇਹ ਜਿਹੜਾ ਜਿਹੜਾ ਘੁਟਾਲਾ ਹੈ ਇਹ ਸਿਰਫ ਉਸ ਮਾਫੀਆ ਜੋ ਪੇਪਰ ਲੀਕ ਕਰ ਸਕਦਾ ਹੈ, ਪੇਪਰ ਦੇ ਵਿੱਚ ਨਕਲਾਂ ਮਰਾ ਸਕਦਾ ਹੈ ਜਾਂ ਫਿਰ ਬਾਅਦ ਦੇ ਵਿੱਚ ਕੋਈ ਗੜਬੜ ਕਰ ਸਕਦਾ, ਉਹਦੇ ਉੱਥੋਂ ਨਹੀਂ ਸ਼ੁਰੂ ਉੱਤੇ ਖਤਮ ਹੁੰਦਾ। ਇਹ ਮਾਫੀਆ ਤਾਂ ਫਿਰ ਪਹਿਲਾਂ ਤੋਂ ਸੈੱਟ ਹੋ ਜਾਂਦਾ ਵੀ ਤੁਸੀਂ ਪੇਪਰ ਹੀ ਐਡੇ ਔਖੇ ਸੈੱਟ ਕਰੋ ਕਿ ਕੋਈ ਸਧਾਰਨ ਬੱਚਾ ਮੈਰਿਟ ਵਾਲਾ ਬੱਚਾ ਆਪਣੇ ਜ਼ੋਰ ਤੇ ਜੇ ਲੜੇ ਤਾਂ ਉਹ 90 ਨੰਬਰ 99 ਨੰਬਰ ਲਿਆ ਹੀ ਨਾ ਪਾਏ, ਕਿਉਂਕਿ ਜੇ ਸਧਾਰਨ ਬੱਚੇ ਯਾਨੀ ਕਿ ਜਿਹੜੇ ਕਾਬਲ ਬੱਚੇ ਵੀ 90 90 95 95 ਨੰਬਰ ਲੈ ਜਾਣ ਤਾਂ ਫਿਰ ਪੇਪਰ ਮਾਫੀਆ ਦਾ ਤਾਂ ਜਿਹੜਾ ਪਰਪਸ ਡਿਫੀਟ ਹੋ ਜਾਂਦਾ ਹੈ ਨਾ। ਸੋ ਪੇਪਰ ਸੈਟਿੰਗ, ਉਹ ਵੀ ਟਫ ਪੇਪਰ ਸੈੱਟ ਕਰਨਾ, ਇਸ ਪੁਆਇੰਟ ਤੇ ਕੀ ਕਹਿਣਾ ਚਾਹੋਗੇ? ਮੈਂ ਬਿਲਕੁਲ ਇਹ ਵਧੀਆ ਕਰਿਆ ਤੁਸੀਂ ਸਵਾਲ ਹੈ, ਇਹ ਤਰੀਕਾ ਹੀ ਇਹ ਹੈ ਜਿਹੜਾ ਤੁਸੀਂ ਕਹੇ ਪਹਿਲਾਂ ਰਲੇ ਹੋਏ ਨੇ, ਪਹਿਲਾਂ ਰਲੇ ਹੋਏ ਦੀ ਪੱਕੀ ਨਿਸ਼ਾਨੀ ਹੈ। ਮੈਂ ਉਹ ਪੇਪਰ ਦੇਖੇ ਦੇ, ਬਹੁਤ ਔਖਾ ਪੇਪਰ ਪਾ ਦੋ, ਉਹਦੇ ਦੋ ਫਾਇਦੇ ਨੇ। ਇੱਕ ਤਾਂ ਕੁਛ ਜਿਹੜੇ ਕੋਚਿੰਗ ਇੰਸਟੀਟਿਊਸ਼ਨਾਂ ਨੇ ਅਲ ਕੁਛ ਯਾਰ ਉੱਥੇ ਜਾ ਕੇ ਪੜ੍ਹਾਂਗੇ, ਤਾਂ ਇਹੋ ਜਿਹੇ ਸਵਾਲ ਆ ਜਾਂਦੇ ਨੇ ਉਹ ਸਿਲੇਬਸ ਆਮ ਤੌਰ ਤੇ ਹੁੰਦੇ ਜਾਂ ਆਮ ਤੌਰ ਤੇ ਘੱਟ ਪੜ੍ਹਾਏ ਜਾਂਦੇ ਨੇ। ਇੱਕ ਤਾਂ ਕੋਚਿੰਗ ਇੰਸਟੀਟਿਊਸ਼ਨ ਦਾ ਬਿਜ਼ਨਸ ਉਹਨਾਂ ਚੱਲਦਾ ਸੌਦਾ ਉੱਥੋਂ ਬਣਦਾ, ਦੂਜਾ ਤੁਸੀਂ ਟਫ ਪਾਤਾ ਉਸਦੇ ਵਿੱਚ ਆਮ ਲੱਗਣ ਨੂੰ ਲੱਗੂ ਹਰੇਕ ਨੇ ਵੀ ਯਾਰ ਪੇਪਰ ਬਹੁਤ ਔਖਾ ਸੀ, ਆਪਣਾ ਆਪਣਾ ਹਾਲ ਹੀ ਮਾੜਾ ਹੁੰਦਾ, ਤੇ ਜਿਹੜੇ ਆ ਗਏ ਕਿਸੇ ਨੂੰ ਪਤਾ ਨਹੀਂ ਵੀ 2 ਨੰਬਰ 'ਚ ਆਏ ਨੇ। ਉਹਦੇ ਵਿੱਚ ਕੀ ਸੀ, ਮੈਂ ਮੋਡਸ ਓਪਰੈਂਡੀ ਸੁਣਿਆ ਕਿ ਲੈਪਟਾਪ 'ਚ ਪੇਪਰ ਹੈ, ਪੇਪਰ ਜਾ ਕੇ ਅਗਲੇ ਨੂੰ ਦਿਖਾਓ, ਜਿਹੜੇ ਐਸਪੀਰੈਂਟ ਨੇ ਉਹਨਾਂ ਦੇ ਪੇਪਰ ਦਿਖਾ ਤਾ, ਉਹਨਾਂ ਵਾਸਤੇ ਲਾਉਣੇ ਤਾਂ ਟਿੱਕਣੀ ਨੇ ਨਾ, ਆਇਸ ਪੇਪਰ ਤਾਂ ਉਦੋਂ ਵੀ ਔਖਾ ਸੌਖਾ ਕੰਮ ਹੈ ਵੀ ਲਾਉਣੇ ਟਿੱਕਣੀ ਨੇ। ਇੱਕ ਵਾਰੀ ਹਾਈ ਕੋਰਟ ਨੇ ਮਾਨਯੋਗ ਨੇ ਇੱਕ ਟਿੱਕਣੀ ਦਿੱਤੀ ਸਾਡੇ, ਅਸੀਂ ਇਸ਼ੂ ਫੈਸਲਾ ਕਰ ਸੀ, ਕਹਿੰਦੇ ਇਹਦੇ 'ਚ ਤਾਂ ਤੁਸੀਂ ਇਹੀ ਕਰੀ ਜਾਂਦੇ ਹੋ, ਇਹ ਤਾਂ ਅਨਪੜ੍ਹ ਵੀ ਪੇਪਰ 'ਚ ਵਜ਼ੀਰ ਹੋ ਸਕਦਾ। ਮੈਂ ਫਿਰ ਬੇਨਤੀ ਕਰੀ, ਮੈਂ ਮਾਈ ਲੋਰਡ ਇਹ ਹੋ ਨਹੀਂ ਸਕਦਾ, ਵੈਸੇ ਦੇਖਣ ਨੂੰ ਲੱਗਦਾ ਕਿਉਂਕਿ MBBS ਪਾਸ ਹੋਣਾ ਹੀ ਇੱਥੇ ਵਜ਼ੀਰ ਹੋ ਸਕਦਾ, ਵੀ ਜੋ ਹੋ ਨਹੀਂ ਸਕਦਾ। ਮੈਂ ਮਾਈ ਲੋਰਡ 'ਚ ਵੀ ਨਹੀਂ ਹੋ ਸਕਦੀ। ਸੋ ਪਹਿਣ ਦਾ ਮੇਰਾ ਮਤਲਬ ਹੈ ਜੇ ਟਿੱਕਣੀ ਲਾਉਣੇ ਨੇ ਤੇ ਜੋ ਮਰਜ਼ੀ ਕਰ ਲਓ, ਰੱਟਾ ਲਵਾ ਦਿਓ ਕੁਐਸਚਨਾਂ ਨੂੰ, ਦੱਸ ਲਓ 100 ਕੁਐਸਚਨ ਹੀ ਦੱਸਣਾ ਹੈ ਨਾ, 120 ਨੰਬਰ ਦਾ ਪੇਪਰ ਹੈ, 120 ਕੁਐਸਚਨ ਹੋਣਗੇ, ਉਹ ਕੀ ਔਖਾ ਕੰਮ ਹੈ। ਸੋ ਇਸ ਕਰਕੇ ਪੇਪਰ ਇਸ ਕਰਕੇ ਪਾਇਆ ਜਾਂਦਾ ਹੈ ਕਿ ਜਿਨ੍ਹਾਂ ਨੂੰ ਅਸੀਂ ਸਿਲੈਕਟ ਕਰਨਾ ਉਹਨੂੰ ਸਿਲੈਕਟ ਕਰਾਂ, ਬਾਕੀਆਂ 'ਚ ਰੌਲਾ ਨਾ ਪਾਵੇ। ਇਹ ਬਹੁਤ ਤਰੀਕੇ ਨੇ, ਦਿਸ ਇਜ਼ ਵਨ ਆਫ ਦੀ ਮੈਥਡ, ਤੁਸੀਂ ਠੀਕ ਪੁਆਇੰਟ ਆਊਟ ਕਰੇ। ਸੋ ਇਹਦਾ ਮਤਲਬ ਉਹ ਪਹਿਲਾਂ ਹੀ ਸੈਟਿੰਗ ਹੈ, ਇਹਦਾ ਮਤਲਬ ਇਹ ਹੋਇਆ ਵੀ ਪਹਿਲਾਂ ਹੀ ਸੈਟਿੰਗ ਹੈ। ਹੁਣ PPSC ਦੀ ਤੁਸੀਂ ਗੱਲ ਕਰੀ ਸੀ, PPSC ਦੀ ਗੱਲ 'ਚ ਵੀ ਜੇ ਜਾਂ ਪੇਪਰ ਦੀ ਤੁਸੀਂ ਗੱਲ ਕਰਦੇ ਹੋ, ਜਿਹੜਾ ਪੇਪਰ 1158 ਲੈਕਚਰ ਸਹਾਇਕ ਪ੍ਰੋਫੈਸਰ ਹੋਇਆ, ਉਹਦੇ 'ਚ ਇੱਕ ਵਿਸ਼ੇ ਦਾ ਪੇਪਰ ਐਸਾ ਸੀ ਜਿਹਦੇ ਸਵਾਲ ਹੀ ਉਹ ਪੁੱਛੇ ਗਏ ਜਿਹੜੇ ਆਮ ਬੰਦੇ ਨੂੰ ਪਤਾ ਹੀ ਨਹੀਂ, ਉਹ ਵਿਭਾਗ ਨੂੰ ਕੱਲੇ ਨੂੰ ਪਤਾ ਹੀ ਨਹੀਂ ਪੇਪਰ ਬਣਾਇਆ, ਤੇ ਫਿਰ ਉਹਨੇ ਆਈ ਜਾਣਾ। ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਇਸ ਦਾ, ਦਰਸ਼ਕਾਂ ਵਾਸਤੇ ਪੇਪਰ 'ਚ ਅਸੀਂ ਇੱਕ ਐਂਟਰੈਂਸ ਟੈਸਟ ਕਰਿਆ ਸੁਪਰ ਸਪੈਸ਼ਲਾਈਜੇਸ਼ਨ ਦਾ ਰਿਤੇ ਜੀ, ਉਹਦੇ ਵਿੱਚ ਥੋੜੇ ਬੱਚੇ ਸੀਗੇ, ਮੈਂ ਉੱਠ ਕੇ ਕੋਈ ਟਿੱਕ ਨਹੀਂ ਗਿਣਨੇ ਹੁੰਦੇ ਨੇ, ਕੀ ਦੇਖੀ
ਮੈਂ ਆਪਦੇ ਸਟਾਫ ਨੂੰ ਅਸਿਸਟੈਂਟ ਰਜਿਸਟਰ ਨੂੰ ਅਤੇ ਸੁਪਰਡੈਂਟ ਨੂੰ ਕਹਿਤਾ ਵੀ ਤੁਸੀਂ ਇਹਨੂੰ ਮਾਰ ਕਰ ਲਓ। ਉਹ ਜੀ ਮੇਰੇ ਕੋਲ ਅਸਿਸਟੈਂਟ ਰਜਿਸਟਰ ਤਿੱਖਾ ਬੜਾ ਸੀ, ਇਮਾਨਦਾਰ ਸੀ। ਮੈਨੂੰ ਕਹਿੰਦਾ ਆ ਕੇ, ਸਰ ਕਹਿੰਦਾ ਬੜਾ ਲੋਕਾਂ ਨੇ ਕਰਿਆ, ਪਰ ਕਹਿੰਦਾ ਇੱਕ ਨਾ ਨੰਬਰ ਆਏ ਨੇ ਇਹਦੇ, 97 ਨੰਬਰ ਨੇ 100 ਚ, ਤੇ ਪਰ ਇਹਦਾ ਹਰੇਕ ਸਵਾਲ ਠੀਕ ਹੈ, ਬਾਕੀਆਂ ਨੇ ਉਹ ਸਵਾਲ ਦਾ ਉਹ ਜਵਾਬ ਦਿੱਤਾ ਹੀ ਨਹੀਂ, ਉਹਦਾ ਹੋਰ ਦਿੱਤਾ ਹੋਇਆ। ਹੁਣ ਇਹ ਤੋਂ ਮੈਂ ਸਮਝ ਗਿਆ ਵੀ ਕੀ ਕਹਿਣਾ ਚਾਹੁੰਦਾ, ਮੈਂ ਕੁਛ ਨਹੀਂ ਕਿਹਾ। ਮੈਂ ਜਿੱਥੋਂ ਪੇਪਰ ਸੈੱਟ ਕਰਾਇਆ ਸੀ ਉਹਨੂੰ ਫਾਰਮ ਕਰ ਵੀ ਦੱਸੋ, ਕੰਸਰਨਡ ਬੰਦੇ ਨੂੰ ਕਿਹਾ, ਉਹ ਤਾਂ ਗਾਹਾਂ ਉਹਨੇ ਗਾਹਾਂ ਕਰਾ ਕੇ ਦਿੱਤਾ। ਮੈਂ ਆਹ ਗੱਲ ਹੋਈ ਹੈ, ਨਹੀਂ ਜੀ ਇਹ ਹੈ ਜੀ ਫਲਾਣਾ, ਮੈਂ ਕਿਹਾ ਨਥਿੰਗ ਡੂਇੰਗ, ਕੈਂਡੀਡੇਟ ਕੈਂਸਲ ਕਰੂੰਗਾ, ਮੈਂ ਪੁਲਿਸ ਕੇਸ ਰਜਿਸਟਰ ਕਰਾਉਂਗਾ। ਮੈਨੂੰ ਬੜੀਆਂ ਸਿਫਾਰਿਸ਼ਾਂ ਆਈਆਂ। ਉਸ ਤੋਂ ਬਾਅਦ ਉਹ ਕੈਂਡੀਡੇਟ ਨੇ ਲਿਖ ਕੇ ਦਿੱਤਾ, ਹਾਂ ਸੋਰੀ, ਮੈਂ ਕੀ ਕਰਿਆ, ਮੈਂ ਉਹ ਕੀ ਆਂਸਰ ਕੀ ਹੋਰ ਜਗ੍ਹਾ ਤੋਂ ਬਣਵਾ ਲਈ, ਜਿਵੇਂ ਬੰਬੇ ਭੇਜਤਾ, ਦਿੱਲੀ ਭੇਜਤਾ, ਮਿੱਤਰਾਂ ਨੂੰ ਕਹਤਾ ਯਾਰ ਆਂਸਰ ਕੀ ਬਣਾ ਕੇ ਭੇਜੋ ਇਹਦੀ, ਉਹੀ ਪੇਪਰ ਜਿਹੜਾ ਉਹਨਾਂ ਨੇ ਪਾਇਆ ਸੀ। ਉਹ ਆਂਸਰ ਕੀ ਦੇ ਨਾਲ ਜਦ ਦੁਬਾਰਾ ਮਾਰਕਿੰਗ ਕਰੀ ਉਸ ਕਰਨੇ ਤੋਂ ਉਹਦੇ 73 ਰਹਿ ਗਏ, ਪਰ ਆ ਫਿਰ ਵੀ ਫਸ ਗਿਆ ਕੈਂਡੀਡੇਟ। ਫਿਰ ਉਹਨੂੰ ਪਤਾ ਲੱਗਿਆ ਮੈਨੇ ਛੱਡਣਾ ਤਾਂ ਹੈ ਨਹੀਂ, ਉਹਨੇ ਕੈਂਡੀਡੇਟ ਕੈਂਸਲ ਕਰਨੀ ਕਰਦੀ, ਯਾਨੀ ਕਿ ਉਹਨੂੰ ਕਿਉਂਕਿ ਉਹ ਪਤਾ ਕੀ ਲੱਗਿਆ ਮੁੜ ਕੇ, ਉਸ ਵਿਭਾਗ ਚ ਪੇਪਰ ਬਣਿਆ ਸੀ ਜਿੱਥੇ ਉਹ ਕੰਮ ਕਰਦਾ ਸੀ ਕੈਂਡੀਡੇਟ। ਇਹ ਗੱਲਾਂ ਮੈਂ ਫੜੀਆਂ ਨੇ, ਇਹ ਗੱਲਾਂ ਚੈੱਕ ਕਰੀਆਂ ਨੇ, ਇਹਨਾਂ ਦੇ ਪੇਪਰ ਸਟੈਂਡ ਲਿਆ। ਉਹ ਪੇਪਰ ਉਹਨੇ ਕੈਂਡੀਡੇਟ ਨੇ ਲਿਖ ਕੇ ਦਿੱਤਾ, ਕੈਂਡੀਡੇਟ ਨੇ ਕਿ ਮੈਨੂੰ, ਮੈਂ ਡਿਪਾਰਟਮੈਂਟ ਸੀ, ਮੈਨੂੰ ਲੱਗਦਾ ਮੈਨੂੰ ਇਹਦੀ ਕੋਈ ਐਡਵਾਂਟੇਜ ਹੋਈ ਲੱਗਦੀ ਹੈ, ਮੇਰੀ ਕੈਂਡੀਡੇਚਰ ਕੈਂਸਲ ਕਰ ਦਿੱਤੀ ਜਾਵੇ। ਮੇਰਾ ਵੀ ਕੋਈ ਏਮ ਨਹੀਂ ਸੀ ਵੀ ਮੈਂ ਉਹਨੂੰ ਜੇਲ੍ਹ 'ਚ ਫਸਾਉਣਾ, ਐਵੇਂ ਕਹਾਂ, ਮੇਰਾ ਤਾਂ ਏਮ ਇਹ ਸੀ ਵੀ ਫੇਰਾ ਫੇਰੀ ਬੰਦ ਕਰਨੀ ਉਹ ਕਰਤੀ। ਹਾਂਜੀ ਟੁਟਕਰ ਜੀ, ਹੁਣ ਮੈਂ ਜਾਣਨਾ ਚਾਹਾਂਗਾ ਕਿ ਇਸ ਮਾਮਲੇ ਦੇ ਵਿੱਚ ਇੱਕ ਚੀਜ਼ ਹੋ ਗਈ ਕਿ ਤਾਂ ਹਰਿਆਣਾ ਤੋਂ ਪੰਜਾਬ ਦੇ ਸਰਹੱਦੀ ਹਰਿਆਣਾ ਨਾਲ ਜੁੜੇ ਇਲਾਕਿਆਂ ਦੇ ਸਟੂਡੈਂਟ ਆ ਗਏ, ਉਹਨਾਂ ਦਾ ਅਨੁਪਾਤ ਹੋ ਗਿਆ, ਕੋਈ ਘੁਟਾਲਾ ਹੋਇਆ ਹੈ, ਇਸ ਦਾ ਕੋਈ ਪ੍ਰਾਈਮ ਐਫਿਸਾ ਐਵੀਡੈਂਸ ਤਾਂ ਆਇਆ ਨਹੀਂ ਜਦ ਤੱਕ ਸਰਕਾਰ ਕੋਈ ਜਾਂਚ ਨਾ ਕਰਾ ਲੇ, ਅਜਿਹੇ ਕੈਂਡੀਡੇਟ ਜਿਹੜੇ ਸਿਲੈਕਟ ਹੁੰਦੇ ਨੇ ਕਿ ਉਹਨਾਂ ਦੀ ਕੀ ਇਹ ਪ੍ਰਣਾਲੀ ਬਣਨੀ ਚਾਹੀਦੀ ਹੈ ਕਿ ਉਹਨਾਂ ਦਾ ਇੱਕ ਦੁਬਾਰਾ ਟੈਸਟ ਹੋਵੇ, ਹਾਲਾਂਕਿ ਆਪਣੇ ਆਪ ਵਿੱਚ ਅਨਫੇਅਰ ਲੱਗਦਾ ਹੈ, ਲੇਕਿਨ ਇੱਕ ਬੇਸਿਕ ਐਪਟੀਚਿਊਡ ਦਾ ਜਾਂ ਬੇਸਿਕ ਲੈਵਲ ਦਾ ਟੈਸਟ ਹੋਣਾ ਚਾਹੀਦਾ ਕਿ ਉਹ ਲੋਕ ਕੀ ਸਮਰੱਥ ਹੈਗੇ ਨੇ। ਇੱਕ ਐਗਜ਼ਾਮਿਨੇ ਫੁੱਲ ਪਰੂਫ ਨਹੀਂ ਹੈ, ਪੀਪੀਐਸਸੀ ਦੇ ਵਿੱਚ ਪਿਛਲੇ ਸਾਲ ਹੋਇਆ, ਇਸ ਵਾਰ ਪੀਐਸਐਸਬੀ ਦੇ ਨਾਲ ਹੋ ਰਿਹਾ, ਸਾਡੇ ਅਦਾਰੇ ਫੇਲ ਹੋ ਚੁੱਕੇ ਨੇ, ਤੇ ਹਰਿਆਣਾ ਦੇ ਜਿਹੜੇ ਮਾਫੀਆ ਹੈਗਾ ਪੇਪਰ ਲੀਕ ਦਾ ਜਾਂ ਪੇਪਰਾਂ ਦੀ ਨਕਲਾਂ ਮਰਾਨ ਦਾ, ਕੈਥਲ ਦਾ ਹੋਵੇ, ਜੀਨ ਦਾ ਹੋਵੇ, ਸੋਹਣੀ ਪਤਾ ਹੋਵੇ, ਤੇ ਉਹ ਇੱਕ ਫੂਲ ਪਰੂਫ ਤਰੀਕੇ ਨਾਲ ਕੰਮ ਕਰਦੇ ਨੇ, ਬੜੇ ਵੱਡੇ ਵੱਡੇ ਪੇਪਰ ਲੀਕ ਕਰਾਉਂਦੇ ਨੇ, ਕਰੈਕ ਕਰਾਉਂਦੇ ਨੇ, ਨਕਲਾਂ ਕਰਾਉਂਦੇ ਨੇ। ਹੁਣ ਤੱਕ ਇਹ ਵੀ ਕਲੀਅਰ ਹੋ ਰਿਹਾ ਕਿ ਪੂਰੀ ਦੀ ਪੂਰੀ ਸਾਜਿਸ਼ ਸ਼ੁਰੂ ਤੋਂ, ਇਹ ਤਾਂ ਟੇਲ ਐਂਡ ਤੇ ਹੋਣਗੇ ਮੈਨੂੰ ਲੱਗਦਾ ਉਹ ਪੇਪਰ ਲੀਕ ਵਾਲੇ, ਆ ਜਿਹੜੇ ਪੇਪਰ ਸੈੱਟ ਕਰਨ ਵਾਲੇ ਵੱਡਾ ਮਾਫੀਆ ਤਾਂ ਇਹਨਾਂ ਦਾ ਹੀ ਹੈ। ਹੁਣ ਅੱਗੇ ਕੀ ਹੋਵੇ, ਹੁਣ ਕਰੀਏ ਕੀ? ਇੱਕ ਲਾਈਨ ਚ ਹੋਰ ਦੱਸਾਂ ਫਿਰ ਕਰਨ, ਹਾਈ ਕੋਰਟ ਨੇ ਪੇਪਰ ਕਰਾਇਆ ਸੀ ਪੀਸੀਐਸ ਜੁਡੀਸ਼ੀਅਲ ਦਾ, ਹਰਿਆਣੇ ਦਾ, ਹਰਿਆਣਾ ਸੈਂਸਰਸ ਜੁਡੀਸ਼ੀਅਲ ਦਾ, ਉਹ ਵੀ ਲੀਕ ਹੋਇਆ ਸੀ ਉਸ ਨਾਲ ਹੀ, ਉਹ ਕੈਂਸਲ ਕਰਿਆ ਸੀ ਹਾਈ ਕੋਰਟ ਨੇ, ਆਹ 2 ਸਾਲ ਪਹਿਲਾਂ ਦੀ ਗੱਲ ਹੈ। ਸੋ ਇਹ ਪੇਪਰ ਜਿਹੜਾ ਲੀਕ ਹੈ, ਪੇਪਰ ਟਫ ਹੈ, ਇਹ ਬਹੁਤ ਹੈ, ਇਹਦਾ ਹੱਲ ਕੀ ਹੈ, ਹੱਲ ਇੱਕ ਇਹ ਹੈ, ਅਸੀਂ ਕਰਿਆ ਇਹ ਹੱਲ, ਭਾਵੇਂ ਪ੍ਰੈਕਟੀਕਲੀ ਨਹੀਂ ਕਰਿਆ, ਥੋਟ ਪ੍ਰੋਸੈਸ ਸੀ ਪਰ ਲੋੜ ਨਹੀਂ ਪਈ। ਉਹ ਇਹ ਹੈ ਵੀ ਜਿਹੜੇ ਬੰਦੇ ਉਤਲੇ ਆ ਜਾਣ ਉਹਨਾਂ ਦਾ ਦੁਬਾਰਾ ਟੈਸਟ ਲਓ, ਦੋ ਤਰ੍ਹਾਂ ਦਾ, ਕਹਿੰਦਾ ਐਪਟੀਟਿਊਡ ਨਹੀਂ, ਪਹਿਲਾਂ ਤਾਂ ਇੱਕ ਹੋਰ ਲਓ ਟੈਸਟ ਪਾਓ ਜਿਹੜਾ ਅਨਫੇਅਰ ਹੋਵੇ, ਉਹਦੇ ਜੇ ਉਹਨਾਂ ਦੀ ਪਰਫਾਰਮੈਂਸ ਅੱਛੀ ਹੈ ਤਾਂ ਮੰਨ ਲਓ ਵੀ ਪਹਿਲਾਂ ਵੀ ਠੀਕ ਸੀ, ਕਿਉਂਕਿ ਥੋੜੇ ਬੰਦਿਆਂ ਦਾ, ਤੁਸੀਂ 300 ਬੰਦਾ ਲਾਉਣਾ, ਤੁਸੀਂ 1000 ਬੰਦੇ ਦਾ ਟੈਸਟ ਲੈ ਲਓ, ਹੁਣ 45,000 ਦਾ 42,000 ਦਾ ਲੈਣ ਦੀ ਲੋੜ ਹੀ ਨਹੀਂ, ਤੁਸੀਂ 800 ਦਾ ਲੈ ਲਓ, ਕਿਉਂਕਿ ਲਾਉਣਾ ਤਾਂ 300 ਹੀ ਹੈ ਨਾ ਉਸ ਵਿੱਚ, ਉਤਨਾ ਦਾ ਲੈ ਲਓ, ਚੱਲ ਉਹਨਾਂ 'ਚ ਹੋਵੇ। ਦੂਜਾ ਉਹਦੇ 'ਚ ਨਾਲ ਐਪਟੀਟਿਊਡ ਟੈਸਟ ਵੀ ਕੰਮ ਕਰਕੇ ਦਿਖਾਓ, ਕੰਮ ਜਿਹਨੂੰ ਆਉਂਦਾ ਨਹੀਂ ਸਰਜਰੀ ਕਿਤਾਬਾਂ 'ਚ ਪੜ੍ਹੀ ਜਾਓ, ਸਰਜਰੀ ਉਹਨੂੰ ਇੱਕ ਹਰਨੀਆਂ ਦਾ ਆਪਰੇਸ਼ਨ ਕਰਨਾ ਆਉਂਦਾ ਹੋਵੇ, ਫੋੜੇ ਨੂੰ ਚੀਰਾ ਨਾ ਦੇਣਾ ਆਉਂਦਾ ਹੋਵੇ, ਫਿਰ ਸਰਜਨ ਕਾਹਦਾ ਲੱਗ ਜੂਗਾ। ਸੋ ਇਹ ਗੱਲ ਠੀਕ ਹੈ ਤੁਹਾਡੀ, ਇੱਕ ਇਹ ਅਲਟਰਨੇਟਿਵ ਹੈ, ਪਰ ਇਹ ਅਲਟਰਨੇਟਿਵ ਤਾਂ ਹੈਗਾ ਇਹਨੂੰ ਰੈਕਟੀਫਿਕੇਸ਼ਨ ਦਾ, ਰੈਕਟੀਫਿਕੇਸ਼ਨ ਉਹਨਾਂ 'ਚ ਨਹੀਂ ਹੁੰਦੀ ਜਿੰਨੇ 'ਚ ਪ੍ਰਿਨਟਿਵ ਐਕਸ਼ਨ ਨਾਲ ਨਾ ਹੋਵੇ,
ਪਿਨਿਟਿਵ ਐਕਸ਼ਨ ਤਾਂ ਹੋਊਗਾ ਜੇ ਤੁਸੀਂ ਉਹਨੂੰ ਇਨਵੈਸਟੀਗੇਟ ਕਰਦੇ ਹੋ, ਉਹਨੂੰ ਐਕਸਪੋਜ਼ ਕਰ ਦੋ, ਉਹੀ ਨਹੀਂ ਤੁਸੀਂ ਕਿਸੇ ਦੇ ਦੋਸ਼ ਲਾ ਸਕਦੇ। ਹਾਲਾਂਕਿ ਤੁਸੀਂ ਬੜਾ ਡਿਫੈਂਸਿਵ ਹੋ ਕੇ ਕਿਹਾ ਵੀ ਆਪਾਂ ਇਹਦਾ ਕੋਈ ਪ੍ਰਾਇਮਾ ਫੇਸ਼ੀਆ ਐਵੀਡੈਂਸ ਨਹੀਂ। ਪ੍ਰਾਇਮਾ ਫੇਸ਼ੀਆ ਐਵੀਡੈਂਸ ਐ ਨਹੀਂ ਹੁੰਦਾ ਰਿਤੇਸ਼ ਜੀ ਵੀ ਕੋਈ ਤੁਹਾਡੇ ਸਾਹਮਣੇ ਪਿਆ ਵੀ ਹਾਂ ਨਕਲ ਮਾਰਦਾ ਮੈਂ ਫੋਟੋ ਡੈਡੀ। ਪ੍ਰਾਇਮਾ ਫੇਸ਼ੀਆ ਐਵੀਡੈਂਸ ਹੁੰਦੇ ਨੇ ਡਾਊਟਸ ਕਿ ਆਹ ਕਿਉਂ ਹੋ ਗਿਆ। ਇੱਕੋ ਚੀਜ਼ ਉੱਤੇ ਇੱਕੋ ਗੱਲ ਤੇ ਕੁਛ ਹੋਵੇ ਤਾਂ ਤੁਹਾਨੂੰ ਸੋਚਣਾ ਪਊ, ਕਿਉਂਕਿ ਸਾਡਾ ਤਾਂ ਕੰਮ ਹੀ ਹੋਊਗਾ। ਜੇ ਥੱਪੜ ਮਾਰਿਆ ਬੰਦਾ ਮਰ ਗਿਆ, ਥੱਪੜ ਮਾਰ ਤੋਂ ਬੰਦਾ ਮਰ ਨਹੀਂ ਸਕਦਾ। ਜੇ ਥੱਪੜ ਮਰ ਤੋਂ ਮਰਿਆ ਕੋਈ ਐਕਸਟਰਾ ਆਰਡੀਨਰੀ ਗੱਲ ਹੈ, ਫਿਰ ਉਹਨੂੰ ਇਨਵੈਸਟੀਗੇਟ ਕਰੋ। ਜਿਹੜੀ ਐਕਸਟਰਾ ਆਰਡੀਨਰੀ ਗੱਲਾਂ ਹੁੰਦੀਆਂ ਨੇ, ਜਿਵੇਂ ਤੁਸੀਂ ਕਿਹਾ ਆਹ ਪੰਜ ਜਿਨ੍ਹਾਂ ਦੇ ਬੱਚੇ ਜ਼ਿਆਦਾ ਆਏ ਨੇ ਪੰਜਾਬ ਦੀ ਬੈਲਟ ਦੇ ਵੀ, ਉਹਨਾਂ ਹੀ ਜਿਨ੍ਹਾਂ ਦੇ ਆਏ ਨੇ ਪੰਜਾਬ ਦੇ ਜਿਹੜੇ ਜਿਹੜੇ ਨੋਨ ਨੇ ਜਿੱਥੇ ਜ਼ਿਆਦਾ ਨੰਬਰ ਆਉਂਦੇ ਨੇ ਹਰ ਪਾਸੇ ਲੋਕ ਜਾਂਦੇ ਨੇ, ਉਹਨਾਂ ਦੇ ਨਹੀਂ ਆਏ, ਇਹ ਆਪਣੇ ਆਪ 'ਚ ਡਾਊਟ ਪੈਦਾ ਕਰਦਾ। ਫਿਰ ਉਹਨਾਂ ਦਾ ਪਰਫਾਰਮੈਂਸ ਕੈਰੀਅਰ ਦੱਸਦਾ ਵੀ ਉਹਨਾਂ ਨੇ ਇੰਨੇ ਇੰਨੇ ਸਾਲ ਪਹਿਲਾਂ ਪੜਿਆ ਹੋਇਆ ਸੀ, ਉਹਨਾਂ ਦੇ ਆਪਦੇ 10ਵੀਂ 'ਚੋਂ ਕਿਸੇ ਦੇ 60 ਨੰਬਰ, ਪੈਸਾ ਕਿਸੇ 62%, ਕਿਸੇ 80% ਹੀ ਹੋਣਗੇ ਡਿਪਲੋਮੇ 'ਚ ਕੱਢੀ। ਸੋ ਇਹ ਸਾਰੇ ਫੈਕਟਰ ਨੇ ਜਿਹੜੇ ਸਾਨੂੰ ਇਸ ਪਾਸੇ ਲੈ ਕੇ ਜਾਂਦੇ, ਨੋ ਡਾਊਟ ਇਹ ਕੋਈ ਪੱਕੇ ਸਬੂਤ ਨਹੀਂ ਹੈਗੇ, ਪਰ ਇਹ ਸਾਨੂੰ ਸ਼ੰਕਾ ਪੈਦਾ ਕਰਦੇ ਨੇ। ਸ਼ੰਕਾ ਨਿਵਰਤੀ ਬਹੁਤ ਜ਼ਰੂਰੀ ਹੋ ਗਿਆ ਸਾਡੇ ਸਾਰੇ ਸਿਸਟਮ 'ਚ, ਏਨਸ਼ੀਅਨ ਸਿਸਟਮ 'ਚ ਵੀ ਹੈ ਵੀ ਜੇ ਸ਼ੰਕਾ ਪੈਦਾ ਹੋਵੇ ਉਹਨੂੰ ਦੂਰ ਕਰੋ, ਸ਼ੰਕਾ ਨਹੀਂ ਤੁਹਾਨੂੰ ਛੱਡਦਾ, ਸ਼ੰਕਾ ਬਹੁਤ ਖਰਾਬ ਕਰਦਾ। ਸੋ ਇਹ ਜਿਹੜਾ ਸ਼ੰਕਾ ਦੂਰ ਕਰਨ ਦਾ ਤਰੀਕਾ ਕੀ ਹੈ, ਸਰਕਾਰਾਂ ਦੇ ਨਾਲ ਮੂਡ 'ਚ ਰਹਿਣਗੀਆਂ। ਤੁਸੀਂ ਤੁਹਾਡਾ ਵਿਚਾਰ ਇਹ ਹੈਗਾ, ਇਹ ਤੁਹਾਨੂੰ ਮੁਬਾਰਕ ਕਿ ਜੀ ਸਰਕਾਰ ਕਹਿੰਦੀ ਸਾਡੀ ਪੋਲੀਟੀਕਲ, ਸਰਕਾਰ ਦੀ ਪੋਲੀਟੀਕਲ ਇੱਜ਼ਤ ਹੁੰਦੀ ਹੈ। ਮੈਂ ਤੁਹਾਨੂੰ ਪੱਕੀ ਗੱਲ ਦੱਸਦਾ, ਜੇ ਸਰਕਾਰ ਹੇਰਾਫੇਰੀ ਹੋ ਗਈ, ਹੇਰਾਫੇਰੀ ਕੋਈ ਨਹੀਂ ਰੋਕ ਸਕਦਾ, ਕਈ ਵਾਰ ਹੋ ਜਾਂਦੀ ਹੈ, ਉਹ ਕਹਿੰਦੇ ਕਰਤੀ ਹੁਣ ਦੁੱਧ ਦੁੱਧ ਪਾਣੀ ਦਾ ਪਾਣੀ ਕਰਾਂਗੇ, ਅਸੀਂ ਨਹੀਂ ਹੋਣ ਦਿੰਦੇ। ਹੇਰਾ ਫੇਰੀ ਨੂੰ ਰੋਕਣ ਨਾਲ ਜ਼ਿਆਦਾ ਨੰਬਰ ਬਣ ਜਾਂਦੇ ਸਰਕਾਰ ਦੇ, ਜੇ ਰੋਕਣਾ ਚਾਹੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜਾ 2008 'ਚ ਅਸੀਂ ਘੁਟਾਲਾ ਫੜਿਆ, ਮਾਫ ਕਰਨਾ, ਉਹ ਸਾਡੇ ਹੁੰਦੀ ਹੋਇਆ ਸੀ ਨਾ, ਜੇ ਅਸੀਂ ਨਾ ਫੜਦੇ ਸਾਡੀ ਤਰੀਫ ਵਿਗੜੀ ਹੋਈ ਹੋਈ ਸੀ, ਠੀਕ ਹੈ ਨਾ, ਕਿ ਫਿਰ ਲੋਕਾਂ ਨੂੰ ਕੀ ਪਤਾ ਲੱਗਣਾ ਸੀ, ਅਸੀਂ ਫੜ ਕੇ ਸਾਨੂੰ ਪਤਾ ਸੀ ਵੀ ਹੋ ਸਕਦਾ। ਇਹ ਪੁਆਇੰਟ ਗਰਗ ਸਾਹਿਬ ਤੁਹਾਡਾ ਇੰਪੋਰਟੈਂਟ ਹੈ, ਕਿਉਂਕਿ ਆਪਾਂ ਤਾਂ ਹੁਣ ਦੇ ਪੇਪਰਾਂ ਦੀ ਗੱਲ ਕਰਦੇ ਪਏ ਹਾਂ ਜਿਹੜੇ ਲੀਕ ਹੋ ਰਹੇ ਨੇ। ਮੈਂ ਕਹਿ ਸਕਦਾ ਕਿ ਪੰਜਾਬ ਦੇ, ਚੰਡੀਗੜ੍ਹ ਦੇ ਐਸੇ ਬਥੇਰੇ ਪੇਪਰ ਲੀਕ ਹੋ ਚੁੱਕੇ ਨੇ, ਬਥੇਰੇ ਜਿਹੜੇ ਚੁਣੇ ਗਏ ਉਹਨਾਂ ਪੇਪਰਾਂ ਦੇ ਵਿੱਚ ਨਾਕਾਬਿਲ ਲੋਕ ਜਿਹੜੇ ਕਿ ਡਿਜ਼ਰਵ ਨਹੀਂ ਸੀ ਕਰਦੇ, ਉਹ ਨੌਕਰੀਆਂ ਪਾ ਕੇ ਬੈਠੇ ਨੇ, ਤੇ ਜਿਹੜੇ ਡਿਜ਼ਰਵ ਕਰਦੇ ਨੇ ਜਾਂ ਕਰਦੇ ਸੀ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਪਾਈਆਂ। ਇਹ ਫੈਕਟ ਹੈ, ਇਹ ਇੱਕ ਹਕੀਕਤ ਹੈ। ਅੱਜ ਕੋਈ ਵੱਡੇ ਪੱਧਰ ਦੀ ਕੋਈ CBI ਵਗੈਰਾ ਦੀ ਜਾਂਚ ਕਰਾ ਦਿਓ, ਪੁਲਿਸ ਦੀ ਜਾਂਚ ਕਰਾ ਦਿਓ, ਉਮੀਦਵਾਰਾਂ ਦਾ ਤੁਸੀਂ ਅੱਜ ਦੁਬਾਰਾ ਟੈਸਟ ਲੈ ਕੇ ਦੇਖ ਲਓ। ਮੈਂ ਤਾਂ ਤੁਹਾਨੂੰ ਦੱਸ ਵੀ ਸਕਦਾ, ਚੰਡੀਗੜ੍ਹ ਦੇ ਵਿੱਚ ਐਡਾ ਵੱਡਾ ਘੁਟਾਲਾ, ਇੱਕ HCS ਅਫਸਰ ਸੀਗਾ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਚੰਡੀਗੜ੍ਹ ਪੁਲਿਸ ਕੋਲ ਮਾਮਲਾ ਸੀਗਾ, ਲੇਕਿਨ ਤਕਰੀਬਨ 500 ਤੋਂ 600 ਭਰਤੀਆਂ ਹੋਈਆਂ, ਤੇ ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸੀਗੇ ਹਰਿਆਣੇ ਦੇ ਬੰਦੇ ਚੁਣੇ ਗਏ। ਦੇਖੋ ਹਰਿਆਣਾ ਦੇ ਭਾਈਚਾਰੇ ਤੋਂ ਸਾਨੂੰ ਕੋਈ ਨਫ਼ਰਤ ਜਾਂ ਮੈਨੂੰ ਕੋਈ ਵਿਅਕਤੀਗਤ ਨਹੀਂ ਹੈ, ਮੇਰਾ ਤਾਂ ਆਪਣਾ ਬੜਾ ਚੰਗਾ ਭਾਈਚਾਰਾ ਹੈ। ਮੈਂ ਤਾਂ ਕਹਿੰਦਾ ਹਰਿਆਣੇ 'ਚੋਂ ਵੀ ਜੇ ਆਉਣ, ਜੇ ਪੰਜਾਬ ਨੂੰ ਜੇ ਕਾਬਲ ਬੱਚਿਆਂ ਦੀ ਲੋੜ ਹੈ ਤਾਂ ਉਹ ਕਾਬਲ ਬੰਦੇ ਆਉਣ। ਹਰਿਆਣੇ ਤੋਂ ਜੇ ਕਾਬਲ ਬੱਚਾ ਆ ਕੇ ਪੰਜਾਬ 'ਚ ਨੌਕਰੀ ਕਰਦਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਲੇਕਿਨ ਆਹ ਜਿਹੜੀ ਨਕਲ ਜਮਾਤ ਹੈਗਾ, ਜਿਹੜਾ ਮਾਫੀਆ ਦੇ ਧੱਕੇ ਤੇ ਚੜ੍ਹ ਕੇ ਜਿਹੜੇ ਲੋਕ ਰੱਥ ਤੇ ਸਵਾਰ ਹੋ ਕੇ ਆਉਂਦੇ ਨੇ, ਉਹ ਬਰਦਾਸ਼ਤ ਨਹੀਂ ਹੈਗੀ ਨਾ, ਧੱਕਾ ਬਰਦਾਸ਼ਤ ਨਹੀਂ ਹੈਗਾ। ਮੈਂ ਇਹਦੀ ਇੱਕ ਹੋਰ ਛੋਟੀ ਜਿਹੀ ਡਾਇਮੈਂਸ਼ਨ ਇੱਕ ਮਿੰਟ 'ਚ ਦੇਣਾ ਚਾਹੁੰਦਾ ਰਿਤੇਸ਼ ਜੀ। ਇਹ ਇਹੀ ਨਹੀਂ ਕਿ ਤਨਖਾਹਾਂ ਲੈਣਗੇ, ਕੰਮ ਕਰਨਗੇ, ਲੋਕਾਂ ਦਾ ਕੰਮ ਝੜਮ ਕਰਨਗੇ। ਜਿਹਨੂੰ ਸੜਕ ਜੇਈ ਨੂੰ ਬਣਾਉਣੀ ਨਹੀਂ ਆਉਂਦੀ, ਜਿਹਨੂੰ ਵੱਟ ਵਕਸ ਦੇ ਨਹੀਂ ਕਰਨਾ ਆਉਂਦਾ, ਜਿਹਨੂੰ ਬਿਲਡਿੰਗ ਠੀਕ ਨਹੀਂ ਬਣਾਉਣੀ ਆਉਂਦੀ, ਉਹ ਤਾਂ ਬੰਦੇ ਤੇ ਬੰਦੇ ਮਾਰੇਗਾ, ਕੰਮ ਨਹੀਂ ਆਉਂਦਾ ਉਹਨੂੰ, ਉਹ ਤਾਂ ਨੰਬਰ ਲੈ ਕੇ ਆ ਗਿਆ, ਤਨਖਾਹ ਲੈ ਰਿਹਾ। ਇੱਦਾਂ ਹੀ ਜੇ ਉਹ ਕਿਤੇ ਰਿਸ਼ਤ ਪੜ੍ਹਦਾ ਕੰਮ 'ਚ, ਹੋਰ ਲੋਕਾਂ ਦੀਆਂ ਰਜਿਸਟਰੀਆਂ ਗਲਤ ਕਰੀ ਜਾਏਗਾ, ਲੋਕਾਂ ਦੇ ਸਰਟੀਫਿਕੇਟ 'ਚ ਨਾਮ ਗਲਤ ਲਿਖੀ ਜਾਏਗਾ। ਆਪਾਂ ਗੱਲ ਇਹ ਸਮਝੀਏ ਵੀ ਸਹਿਜ ਨੂੰ ਨਹੀਂ ਰੋਂਦੇ, ਪੈਸੇ ਨੂੰ ਰੋਂਦੇ ਆ। ਇਹ ਜਿਹੜਾ ਵੱਡਾ ਹੈ ਕਿ ਟੋਟਲ ਸਿਸਟਮ ਬਰੀਚ ਹੋ ਜਾਂਦਾ ਹੈ, ਫਿਰ ਉਹ ਹੇਰਾਫੇਰੀ ਕਰਦੇ ਨੇ ਉੱਥੇ ਬੈਠ ਕੇ, ਫਿਰ ਉਹਨਾਂ ਨੂੰ ਕੋਈ ਸਜ਼ਾ ਹੋਣ ਲੱਗਦੀ ਹੈ, ਫਿਰ ਉਹ ਦਬਕੇ ਦਿੰਦੇ ਨੇ। ਸੋ ਇਹ ਵੀ ਆਰ ਕ੍ਰੀਏਟਿੰਗ ਗੈਂਗਸਟਰਿਜ਼ਮ ਆਊਟ ਆਫ ਇਟ, ਇਹ ਵੱਡਾ ਲਫ਼ਜ਼ ਲੱਗਦਾ ਤੁਹਾਨੂੰ, ਵੀ ਆਰ ਕ੍ਰੀਏਟਿੰਗ ਅ ਗੈਂਗ। ਮੈਂ ਤੁਹਾਨੂੰ ਉਹੀ ਕਹਿ ਰਿਹਾ, ਨਹੀਂ ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਅੱਜ ਆਪਾਂ ਨੌਜਵਾਨ ਰੁਜ਼ਗਾਰ ਭਾਲਦਾ ਨਾ, ਤੇ ਜੇ ਰੁਜ਼ਗਾਰ ਦੇ ਨਾਂ ਦੇ ਉੱਤੇ ਉਹਨੂੰ ਆ ਫਰਜ਼ੀਵਾੜਾ ਮਿਲੇਗਾ, ਸਰਕਾਰਾਂ ਜਾਂ ਅਦਾਰੇ ਜਿਹੜੇ ਹੈਗੇ ਨੇ, ਦੋ ਦੋ ਢਾਈ ਢਾਈ ਲੱਖ ਰੁਪਏ ਨੌਕਰੀਆਂ ਲੈਣ ਵਾਲੇ ਚੇਅਰਮੈਨ
ਇਹ ਸਹੁੰ ਚੁੱਕਣਾ ਹੀ ਸਿਰਫ ਇਹਨਾਂ ਦਾ ਕੰਮ ਹੈ ਤੇ ਸਹੁੰ ਚੁੱਕ ਕੇ ਆਪਣੇ ਅਗਲੇ ਤੁਰਦੇ ਬਣੋ ਕੀ ਸਿਰਫ ਇਹਨਾਂ ਦੀ ਜ਼ਿੰਮੇਵਾਰੀਆਂ ਇਹ ਵੀ ਕੰਸਟੀਟਿਊਸ਼ਨਲ ਹੁਣ ਅੱਜ ਜਿਹੜੇ PSSSB ਦੇ ਜਿਹੜੇ ਆਈ ਥਿੰਕ ਚੇਅਰਮੈਨ ਹੈਗੇ ਨੇ ਕ੍ਰਿਸ਼ਨ ਕੁਮਾਰ ਹੈਗੇ ਨੇ, ਆਪਾਂ ਪਹਿਲਾਂ ਵੀ ਉਹਨਾਂ ਦੀ ਕਈ ਵਾਰ ਗੱਲਬਾਤ ਹੋਈ ਹੈ ਤੇ ਅੱਜ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਦੋਂ ਐਡੀ ਵੱਡੀ ਡਿਸਕ੍ਰਿਪੈਂਸੀ ਹੈ ਤੇ ਖੁਦ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰਨ ਉਹ ਜਿਹੜੇ ਜਿਹੜੇ 1157 ਲੈਕਚਰਰ ਸੀ 58 ਲੈਕਚਰ ਵੇਲੇ ਵੀ ਉਹੀ ਸੀਗੇ ਜਦੋਂ ਉਹਨਾਂ ਨੇ ਭਰਤੀ ਕਰਾਈ ਸੀ ਉਹ। ਜਦ ਤੁਸੀਂ ਭਰਤੀ ਕਰਾਉਣ ਵੇਲੇ ਕਹਿੰਦੇ ਹੋ ਵੀ ਅਸੀਂ ਬਹੁਤ ਇਮਾਨਦਾਰੀ ਨਾਲ ਕਰਦੇ ਹਾਂ ਅਸੀਂ ਬੜੇ ਹੋਵਾਂ ਤੇ ਫਿਰ ਤੁਹਾਡੀ ਭਰਤੀ ਹਰੇਕ ਦੀ ਗੜਬੜ ਕਿਉਂ ਹੋ ਰਹੀ ਹੈ? ਕੋਈ ਤਾਂ ਗੱਲ ਹੋਣੀ ਹੈ ਨਾ। ਸੋ ਇਸ ਕਰਕੇ ਅੱਜ ਲੋੜ ਕੀ ਹੈ? ਅੱਜ ਲੋੜ ਇਸ ਗੱਲ ਦੀ ਹੈ ਕਿ ਪੰਜਾਬ ਸਰਕਾਰ ਇਹਨਾਂ ਨੇ ਪਿੱਛੇ 991 ਫਾਇਰਮੈਨ ਭਰਤੀ ਕਰੇ ਨੇ SS ਬੋਰਡ ਨੇ ਪੰਜਾਬ ਦੇ ਨੇ ਤੇ 35,869 ਅਰਜ਼ੀਆਂ ਆਈਆਂ ਸੀ। ਇਸ ਦਿਨ ਹੋਰ ਇਹਨਾਂ ਨੇ 150 ਪੋਸਟਾਂ ਕਰੀਆਂ ਫਲਾਣੀਆਂ ਫਿਜੀਕਲ ਇੰਸਟੀਟਿਊਟ ਤੇ 221 ਬਹੁਤ ਸਾਰੀਆਂ ਨੇ। ਆਹ ਜਿਹੜਾ ਇੱਕ ਐਸ ਟੈਸਟ ਹੈ ਫਿਰ ਮੈਂ ਕਹਿੰਦਾ ਨਮੂਨਾ ਬਣ ਜਾਏਗਾ। ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਹੈ ਵੀ ਜਿਹੜੇ ਦੋ ਵੱਡੇ ਘਪਲੇ ਇਸ ਇੱਕ ਅਫਸਰ ਦੀ ਤਹਿਤ ਹੋਏ ਨੇ ਇਹਨਾਂ ਦੋਵਾਂ ਵੱਡਿਆਂ ਘਪਲਿਆਂ ਦਾ ਪੂਰੀ ਜੁਡੀਸ਼ੀਅਲ ਪ੍ਰੋਵ ਕਰਾਵੇ, ਕਿਉਂਕਿ ਬਾਹਰ ਦਾ ਬਿਊਰੋਕ੍ਰੇਸੀ ਜਦ ਹੁੰਦੀ ਹੈ ਵਿੱਚ ਫਿਰ ਬਾਹਰਲਾ ਪ੍ਰੋਵ ਨਹੀਂ ਕੰਮ ਕਰਦਾ, ਜੁਡੀਸ਼ੀਅਲ ਪ੍ਰੋਵ ਹੀ ਕਰ ਸਕਦਾ। ਹਾਈਕੋਰਟ ਦੇ ਜੱਜ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਬੇਨਤੀ ਕਰਦੇ ਨੇ ਚੀਫ ਜਸਟਿਸ ਸਾਹਿਬ ਨੂੰ ਕਿ ਜੀ ਕੋਈ ਜੱਜ ਸਾਹਿਬ ਸਾਨੂੰ ਸਿਟਿੰਗ ਜਾਂ ਰਿਟਾਇਰ ਦੇ ਦਿਓ ਜਿਨ੍ਹਾਂ ਨੇ ਆਹ ਦੋ ਇਨਕੁਆਇਰੀਆਂ ਇੱਕ 1158 ਲੈਕਚਰਾਰਾਂ ਦੀ ਜਿਹੜੀ ਸਹਾਇਕ ਪ੍ਰੋਫੈਸਰ ਭਰਤੀ ਹੋਈ ਸੀ ਇੱਕ ਅਜੇਈ ਦੀ ਹੈ, ਕਿਉਂਕਿ ਦੋਨਾਂ 'ਚ ਇੱਕ ਦੋ ਵੱਖਰੀਆਂ ਵੱਖਰੀਆਂ ਸਰਕਾਰਾਂ ਵੇਲੇ ਹੋਈ ਹੈ ਤੇ ਦੋਹਾਂ ਦਾ ਹੀ ਪਤਾ ਲੱਗ ਜੂ। ਤਹਿਸੀਲਦਾਰਾਂ ਦਾ ਤਾਂ ਚਲੋ ਕਹਿੰਦੇ ਥੋੜਾ ਗਿਣਤੀ ਹੈ ਕਰੀ ਦੀ, ਉਹ ਪੁਲਿਸ ਵਾਲਿਆਂ ਨੇ ਬਲਕਿ ਮੈਂ ਕਹਾਂਗਾ ਪੁਲਿਸ ਵਾਲਿਆਂ ਨੂੰ ਸ਼ਾਬਾਸ਼ ਹੈ ਉਸ ਗੱਲ 'ਚ। ਨਹੀਂ ਨਹੀਂ ਮੈਂ ਤੁਹਾਨੂੰ ਗੱਲ ਸਾਹਿਬ ਉਹੀ ਕਹਿ ਰਿਹਾ ਕਿ ਤੁਹਾਨੂੰ ਹਾਈਕੋਰਟ ਦੇ ਜੱਜ ਸਾਹਿਬ ਨੂੰ ਜ਼ਹਿਮਤ ਦੇਣ ਦੀ ਲੋੜ ਨਹੀਂ, ਕਿਸੇ ਜ਼ਿਲ੍ਹੇ ਦੇ CIA ਪੁਲਿਸ ਨੂੰ ਹੀ ਜ਼ਿੰਮੇਵਾਰੀ ਦੇ ਦੇਣ, ਉਹ ਸਾਰੇ ਉਮੀਦਵਾਰਾਂ ਨੂੰ ਬਿਠਾ ਕੇ ਇੱਕ ਵਾਰ ਉਹਨਾਂ ਦੀ ਇੰਟਰਵਿਊ ਕਰ ਲਈ ਤੁਹਾਨੂੰ ਸਾਰਾ ਦੁੱਧ ਦੁੱਧ ਪਾਣੀ ਹੋ ਜਾਣਾ ਜੀ। ਦੈਟ ਇਜ਼ ਹਾਊ ਇਟ ਇਜ਼ ਟੂ ਬੀ ਸੋਰਟਡ ਆਊਟ। ਇਹਦੇ ਲਈ ਆਪਾਂ ਨੂੰ ਹਾਈਕੋਰਟ ਦੇ ਜੱਜਾਂ ਨੂੰ ਪਰੇਸ਼ਾਨ ਕਰਨ ਦੀ ਲੋੜ ਨਹੀਂ ਹੈ। ਇਹਦੇ ਗੱਲ ਇਸ ਵਾਸਤੇ ਹੋ ਰਹੀ ਹੈ ਕਿਉਂਕਿ ਸਾਡੇ ਕਨਸਟੀਟਿਊਸ਼ਨਲ ਇਹਨਾਂ ਅਦਾਰੇ ਦੇ ਉੱਤੇ ਬੈਠੇ ਜਿਹੜੇ ਦੇਖੋ PPSC ਦਾ ਜਿਹੜਾ ਨਾਇਬ ਤਹਿਸੀਲਦਾਰ ਆ ਕੋਈ ਛੋਟੀ ਗੱਲ ਨਹੀਂ ਸੀ। ਇਹਨਾਂ ਅਫਸਰਾਂ ਨੇ ਉੱਥੇ ਜਿਹੜੇ ਮੈਂਬਰ ਸੀ ਉਹਨਾਂ ਨੇ ਅਖੀਰਲੀ ਲੈਵਲ ਤੱਕ ਤੁਸੀਂ ਪੂਰਾ ਜ਼ੋਰ ਲਾਇਆ, ਲੜਾਈ ਲੜੀ ਤੇ ਫਿਰ ਫਾਈਨਲੀ ਤਾਂ ਇੱਕ ਪੁਲਿਸ ਥਾਣੇ ਨੇ ਜਾ ਕੇ ਮਸਲਾ ਹੱਲ ਕੀਤਾ ਨਾ, ਤੇ ਇਹਨਾਂ ਦਾ ਫਿਰ ਕੀ ਵੈਲਿਊ ਰਹਿ ਜਾਂਦੀ ਹੈ ਸਰਕਾਰਾਂ ਦੀ ਜਿਹੜੀਆਂ ਕਿ ਜਿਸ ਕਹਿ ਡਿਨਾਇਲ ਮੋਡ ਦੇ ਵਿੱਚ ਰਹੀਆਂ। ਸੋ ਜੇ ਪੁਲਿਸ ਨੇ ਮੁਕੱਦਮੇ ਹੈਂਡਲ ਕਰਨੇ ਨੇ ਤਾਂ ਉਹਨਾਂ ਨੂੰ ਦੇ ਦੇਣੇ ਫਿਰ ਸਾਰੇ। ਮੈਂ ਨਹੀਂ ਕਹਿੰਦਾ ਵੀ ਕੋਈ ਥਰਡ ਡਿਗਰੀ, ਲੇਕਿਨ ਉਹ ਮੈਨੂੰ ਤਾਂ ਪੁਲਿਸ ਵਾਲੇ ਤੋਂ ਚੰਗੀ ਪਛਾਣ ਕਿਸੇ ਦੀ ਹੈ ਹੀ ਨਹੀਂ। ਪੁਲਿਸ ਮਹਿਕਮੇ ਨੂੰ ਦੇਣ ਤੇ ਮੈਨੂੰ ਲੱਗਦਾ ਨਾਲ ਦੇ ਨਾਲ ਜੂਨੀਅਰ ਇੰਜੀਨੀਅਰਸ ਹੋ ਜਾਣਗੇ। ਐਨੀਵੇਜ਼ ਜਾਂਦੇ ਜਾਂਦੇ ਡਾਕਟਰ ਸਾਹਿਬ ਤੁਹਾਡੀ ਕੋਈ ਹੋਰ ਸਲਾਹ, ਲਾਸਟ ਪੁਆਇੰਟ ਆਪਾਂ ਲੈ ਲਈਏ ਤੁਹਾਡਾ? ਬਸ ਮੈਂ ਤਾਂ ਬੇਨਤੀ ਇੱਕੋ ਹੀ ਕਰੂੰਗਾ ਵੀ ਤੁਸੀਂ ਯੰਗ ਬੰਦੇ ਹੋ, ਅਸੀਂ ਤਾਂ ਫੈਗ ਐਂਡ ਦੇ ਆ ਲਾਈਫ ਦੇ, ਜੀਵਨ ਦੇ ਵਿੱਚ ਮੌਕੇ ਕਦੇ ਕਦੇ ਮਿਲਦੇ ਨੇ। ਇਹ ਸਰਕਾਰ ਨੂੰ ਮੌਕਾ ਮਿਲਿਆ ਹੋਇਆ, ਚਾਹੇ ਪੁਲਿਸ ਵਾਲਿਆਂ ਨੂੰ ਕਹੇ, ਪੁਲਿਸ ਜਾਂ ਇਮਾਨਦਾਰ ਆਦਮੀਆਂ ਦਾ ਘਾਟਾ ਨਹੀਂ ਹੈ, ਕਾਬਲਿਆਂ ਦਾ ਘਾਟਾ ਨਹੀਂ ਹੈ, ਬੰਦੇ ਪਿੱਕ ਕਰਕੇ ਜਿਹੜਾ ਭਾਈ ਆ ਚੰਨ ਨੂੰ ਕਰਿਆ ਤੇ ਚੱਕਦੇ ਪੱਟੇ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੰਦੇ ਨੇ। ਇਹ ਗੱਲ ਤੁਹਾਡੀ ਠੀਕ ਹੈ, ਮੈਂ ਇਸ ਗੱਲ ਨਾਲ ਸਹਿਮਤ ਹਾਂ। ਇੱਕ ਮੈਨੂੰ ਇੱਕ ਪੁਲਿਸ ਵਾਲੇ ਨੇ ਕਿਹਾ, ਕਹਿੰਦਾ ਡਾਕਟਰ ਸਾਹਿਬ ਜਿਹੜੇ ਕੇਸ ਨਾ 20-20 ਸਾਲ ਅਦਾਲਤਾਂ ਦੀ ਸੁਣਦੇ, ਅਸੀਂ ਤਾਂ 2 ਘੰਟੇ ਸੁਲਝਾ ਦਿੰਦੇ ਜੇ ਸੁਲਝਾਉਣਾ ਹੋਵੇ। ਕਹਿੰਦਾ ਦੋਹਾਂ ਧਿਰਾਂ ਨੂੰ ਬੁਲਾ ਕੇ ਦੋਹਾਂ ਦੀ ਕਮਜ਼ੋਰੀ ਦੱਸ ਕੇ ਦਬਕਾ ਮਾਰ ਦੇ ਵੀ ਅੰਦਰ ਕਰ ਦਾਂਗੇ, ਸਾਰੀ ਉਮਰ ਨਹੀਂ ਨਿਕਲਣਾ, ਨਹੀਂ ਸਮਝੌਤਾ ਕਰਨਾ ਹੁੰਦਾ ਜਾਓ। ਪਰ ਉਹ ਬੰਦਾ ਪੈਸੇ ਨਹੀਂ ਲੈਂਦਾ ਸੀ, ਕਹਿੰਦਾ ਮੇਰਾ ਕੰਮ ਇਹ ਹੈ ਵੀ ਮੈਂ ਆਪਦਾ ਆਉਣ ਨਿਸ਼ਾਨ ਰੱਖਣੀ ਹੈ, ਦੋਹਾਂ 'ਚ ਕੋਈ ਕਸੂਰ ਹੁੰਦਾ। ਸੋ ਪੁਲਿਸ ਨੂੰ ਦੇ ਦੇਣਾ, ਇਨਕੁਆਇਰੀ ਕਰਾ ਕੇ ਇਸ ਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਜ਼ਰੂਰੀ ਹੈ। ਜੇ ਨਹੀਂ ਕਰਾਉਣਗੇ ਤਾਂ ਇਹ ਸਰਕਾਰ ਜਿੰਨੇ ਮਰਜ਼ੀ ਦਮਗ ਜੇ ਮਾਰ ਦੇ ਕਿ ਜੇ ਅਸੀਂ ਬੜੀ ਜ਼ੀਰੋ ਟੋਲਰੈਂਸ ਹੈ ਫਲਾਣਾ, ਕਿਸੇ ਨੇ ਨਹੀਂ ਮੰਨਣਾ। ਇਹ ਕਹਿੰਦੇ ਜਸਟ ਸ਼ੁੱਡ ਨਾਟ ਓਨਲੀ ਬੀ ਡਨ, ਇਟ ਸ਼ੁੱਡ ਬੀ ਐਪਰੈਂਟਲੀ ਡਨ ਆਲਸੋ, ਵਿਜੀਬਲ ਵੀ ਹੋਣਾ ਚਾਹੀਦਾ, ਇਹ ਵਿਜੀਬਲ ਹੈ ਨਹੀਂ। ਜੀ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਤੁਸੀਂ ਕਿਉਂਕਿ ਇਸ ਮਾਮਲੇ ਦੀ ਸਭ ਗਹਿਰਾਈ ਦੇ ਵਿੱਚ ਗਏ ਹੋ, ਪਹਿਲਾਂ ਵੀ ਲੜਾਈਆਂ ਲੜੀਆਂ ਨੇ ਤੇ ਤੁਹਾਡੇ ਵਿਚਾਰ ਬੜੇ ਅਡਮੂਲੇ ਸਨ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਜੀ। ਆਸ ਕਰਾਂਗੇ ਸਰਕਾਰਾਂ ਤੇ ਅਦਾਰੇ ਜਾਗਣਗੇ ਕੁੰਭਕਰਨੀ ਨੀਂਦ ਤੋਂ ਤੇ ਕੁਛ ਨਾ ਕੁਛ ਜ਼ਰੂਰ ਕਰਨਗੇ।